ਸਾਰਿਆਂ ਨੂੰ ਇਸ ਪਲੇਟਫਾਰਮ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਪੋਲਿਟੀ ਦੇ ਵਿੱਚ ਆਪਾਂ ਐਮਰਜੈਂਸੀ ਵਾਲੇ ਚੈਪਟਰ ਨੂੰ ਡਿਸਕਸ ਕਰ ਰਹੇ ਸੀ ਤੇ ਕੱਲ੍ਹ ਵਾਲੇ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਐਮਰਜੈਂਸੀ ਦਾ ਥੋੜਾ ਜਿਹਾ ਇਤਿਹਾਸ ਸਮਝਾਇਆ ਸੀਗਾ ਵੀ 1975 ਚ ਜਦੋਂ ਆਪਣੇ ਦੇਸ਼ ਦੇ ਵਿੱਚ ਐਮਰਜੈਂਸੀ ਲਗਾਈ ਗਈ ਸੀ ਤਾਂ ਉਦੋਂ ਉਸ ਦੌਰ ਦੇ ਵਿੱਚ ਕਿਹੋ ਜਿਹਾ ਸੀਨ ਸੀਗਾ ਤੁਹਾਨੂੰ ਸਾਰਾ ਮੈਂ ਕੱਲ੍ਹ ਵਾਲੇ ਵੀਡੀਓ ਦੇ ਵਿੱਚ ਸਮਝਾ ਚੁੱਕਿਆ। ਤੇ ਅੱਜ ਦਾ ਜਿਹੜਾ ਇਹ ਲੈਕਚਰ ਹੈ ਇਹਦੇ ਵਿੱਚ ਆਪਾਂ ਆਪਣੀ ਪਹਿਲੀ ਐਮਰਜੈਂਸੀ ਬਾਰੇ ਡਿਸਕਸ ਕਰਾਂਗੇ ਜੋ ਕਿ ਹੈ ਨੈਸ਼ਨਲ ਐਮਰਜੈਂਸੀ। ਬੜੀ ਡਿਟੇਲ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਕੱਲੀ ਚੀਜ਼ ਸਮਝਾਈ ਜਾਵੇ ਇਸ ਟੌਪਿਕ ਦੇ ਨਾਲ ਰਿਲੇਟਡ ਕੱਲਾ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਜੋ ਕਿ ਨੈਸ਼ਨਲ ਐਮਰਜੈਂਸੀ ਦੇ ਨਾਲ ਡੀਲ ਕਰਦਾ ਆਪਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਭਾਈ ਲੈਕਚਰ ਸ਼ੁਰੂ ਕਰੀਏ। ਉਸ ਤੋਂ ਪਹਿਲਾਂ ਇਹ ਦੱਸਦਾ ਜਿਨ੍ਹਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਵੀ ਆਪਣਾ ਲੈਕਚਰ ਆ ਗਿਆ ਪੋਲਿਟੀ ਦਾ ਤਾਂ ਜਿੱਥੇ ਸਬਸਕ੍ਰਾਈਬ ਦਾ ਬਟਨ ਹੁੰਦਾ ਨਾ ਉੱਥੇ ਨਾਲ ਦੀ ਨਾਲ ਘੰਟੀ ਇੱਕ ਬੈਲ ਦੀ ਛਪੀ ਹੁੰਦੀ ਹੈ ਉਹ ਤੁਸੀਂ ਕਲਿੱਕ ਕਰ ਦਿਆ ਕਰੋ। ਉਹਦੇ ਨਾਲ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਇਆ ਕਰੂਗੀ ਜੋ ਵੀ ਆਪਾਂ ਨਵੀਂ ਵੀਡੀਓ ਮੈਂ ਅਪਲੋਡ ਕਰਦਾ ਉਹਦੀ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਇਆ ਕਰੂਗੀ। ਤੇ ਇਹਨਾਂ ਲੈਕਚਰ ਨੂੰ ਆਪਣੇ ਦੋਸਤਾਂ ਮਿੱਤਰਾਂ ਪਰਿਵਾਰਕ ਜੀਆਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ। ਠੀਕ ਹੈ, ਕੰਮ ਦੀਆਂ ਗੱਲਾਂ ਨੇ ਸਬਜੈਕਟ ਆਪਣੀ ਜ਼ਿੰਦਗੀ ਦੇ ਨਾਲ ਕਿਤੇ ਨਾ ਕਿਤੇ ਜੁੜਿਆ ਹੋਏਗਾ। ਸੋ ਸਾਰਿਆਂ ਤੱਕ ਇਹ ਗਿਆਨ ਪਹੁੰਚਾਉਣ ਦੀ ਤੁਸੀਂ ਕਿਰਪਾਲਤਾ ਜ਼ਰੂਰ ਕਰਨੀ ਹੈ ਜੀ। ਸੋ ਆਪਾਂ ਐਮਰਜੈਂਸੀ ਬਾਰੇ ਗੱਲ ਕਰਦੇ ਹਾਂ ਜੀ। ਤਾਂ ਦੇਖੋ ਐਮਰਜੈਂਸੀ ਜਿਹੜਾ ਇਹ ਚੈਪਟਰ ਹੈਗਾ ਇਹ ਸੰਵਿਧਾਨ ਦੇ ਵਿੱਚ ਐਡ ਕਰਿਆ ਗਿਆ। ਸੰਵਿਧਾਨ ਦੇ ਵਿੱਚ ਐਡ ਕਿੱਥੇ ਕਰਿਆ ਗਿਆ ਤਾਂ ਸੰਵਿਧਾਨ ਦਾ ਜਿਹੜਾ ਪਾਰਟ 18 ਹੈਗਾ ਆਰਟੀਕਲ 352 ਤੋਂ ਲੈ ਕੇ 360 ਇਹ ਆਰਟੀਕਲਸ ਐਮਰਜੈਂਸੀ ਦੇ ਨਾਲ ਡੀਲ ਕਰਦੇ ਨੇ, ਐਮਰਜੈਂਸੀ ਪ੍ਰੋਵੀਜ਼ਨ ਦੇ ਨਾਲ ਡੀਲ ਕਰਦੇ ਨੇਗੇ। ਹੁਣ ਇੰਪੋਰਟੈਂਟ ਗੱਲ ਇਹ ਹੈ ਕਿ ਸੰਵਿਧਾਨ ਦੇ ਵਿੱਚ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਇਹ ਐਮਰਜੈਂਸੀ ਵਾਲਾ ਚੈਪਟਰ ਹੈਗਾ ਇਹਨੂੰ ਐਡ ਕਰਾਉਣ ਦੀ ਲੋੜ ਹੀ ਕਿਉਂ ਪਈ ਸੀ? ਇਹ ਜੀ ਕਿਹੜੀ ਲੋੜ ਪੈਗੀ ਕਨਸਟੀਟਿਊਸ਼ਨ ਮੇਕਰ ਨੂੰ ਵੀ ਇਹ ਚੈਪਟਰ ਨੂੰ ਐਡ ਕਰਵਾਉਣਾ ਪਿਆ ਜਿਹੜਾ ਕਿ ਆਪਣੇ ਸਾਰਿਆਂ ਦੇ ਦਿਮਾਗ ਦੇ ਵਿੱਚ ਡਾਊਟ ਪੈਦਾ ਹੁੰਦਾ ਹੈਗਾ। ਤਾਂ ਦੇਖੋ ਹੁਣ ਆਪਣਾ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣਾਇਆ ਗਿਆ। ਹੁਣ ਆਪਣੇ ਦੇਸ਼ ਦੀ ਅਖੰਡਤਾ, ਸੋਵਰੇਨਟੀ, ਯੂਨਿਟੀ ਆਪਾਂ ਏਕਾ ਕਹਿ ਦੇਣਾ, ਇੰਟੀਗ੍ਰਿਟੀ, ਦੇਸ਼ ਦੀ ਸਿਕਿਉਰਿਟੀ, ਦੇਸ਼ ਦਾ ਜਿਹੜਾ ਡੈਮੋਕ੍ਰੈਟਿਕ ਇਲੈਕਟਿਡ ਪੋਲੀਟੀਕਲ ਸਿਸਟਮ ਹੈਗਾ ਤੇ ਆਪਣਾ ਸੰਵਿਧਾਨ ਇਹ ਸਾਰੇ ਪ੍ਰੋਪਰ ਤਰੀਕੇ ਨਾਲ ਕੰਮ ਕਰ ਸਕਣ। ਦੇਸ਼ ਦੀ ਅਖੰਡਤਾ ਨੂੰ, ਦੇਸ਼ ਦੀ ਯੂਨਿਟੀ, ਦੇਸ਼ ਦੀ ਇੰਟੀਗ੍ਰਿਟੀ ਇਹਨੂੰ ਕੋਈ ਖਤਰਾ ਨਾ ਆ ਸਕੇ, ਦੇਸ਼ ਦੀ ਸਿਕਿਉਰਿਟੀ ਬਰਕਰਾਰ ਰਹਿ ਸਕੇ, ਦੇਸ਼ ਦਾ ਡੈਮੋਕ੍ਰੈਟਿਕ ਇਲੈਕਟਿਡ ਸਿਸਟਮ ਹੈਗਾ ਉਹ ਭੰਗ ਨਾ ਹੋਵੇ, ਦੇਸ਼ ਦਾ ਸੰਵਿਧਾਨ ਬਚਿਆ ਰਹਿ ਸਕੇ। ਕੀ ਇਹ ਸਾਰੇ ਕਾਸ ਦੀ ਗਾਰੰਟੀ ਹੈਗੀ ਸੀਗੀ? ਸੋ ਗਾਰੰਟੀ ਦੇਣੀ ਬਣਦੀ ਸੀਗੀ। ਸੋ ਇਹ ਸਾਰਾ ਕੁਝ ਪ੍ਰੋਪਰਲੀ ਵਰਕ ਕਰ ਸਕੇ, ਇਹਨਾਂ ਨੂੰ ਚੀਜ਼ਾਂ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਹਨਨ ਨਾ ਹੋ ਸਕੇ ਉਹਦੇ ਵਾਸਤੇ ਸੰਵਿਧਾਨ ਦੇ ਵਿੱਚ ਗਾਰੰਟੀ ਦਿੱਤੀ ਗਈ। ਕਿੱਥੇ? ਜਿਹੜਾ ਇਹ ਐਮਰਜੈਂਸੀ ਵਾਲਾ ਚੈਪਟਰ ਹੈ ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਇਹ ਤੁਸੀਂ ਕਹਿ ਲਓ ਪ੍ਰੋਟੈਕਟ ਕਰਦਾ ਇਹ ਐਮਰਜੈਂਸੀ ਵਾਲਾ ਚੈਪਟਰ। ਸੋ ਇਹ ਜਿਹੜਾ ਐਮਰਜੈਂਸੀ ਪ੍ਰੋਵੀਜ਼ਨ ਹੁੰਦੇ ਨੇ ਇਹ ਵਿੱਚ ਜਿਹੜੀ ਸੈਂਟਰ ਸਰਕਾਰ ਹੁੰਦੀ ਹੈ ਉਹਦੇ ਕੋਲ ਪਾਵਰਸ ਆ ਜਾਂਦੀਆਂ ਨੇ ਵੀ ਜਿਹੜੀ ਐਬਨੋਰਮਲ ਸਿਚੁਏਸ਼ਨ ਹੈਗੀ ਉਹਦੇ ਨਾਲ ਉਹ ਡੀਲ ਕਰ ਸਕਣ। ਤੇ ਇੱਕ ਗੱਲ ਤੁਹਾਨੂੰ ਮੈਂ ਇੱਥੇ ਦੱਸਦਾ ਆਪਣੇ ਸੰਵਿਧਾਨ ਦਾ ਕੋਈ ਵੀ ਪਾਰਟ ਹੈਗਾ ਪਾਰਟ 1 2 3 4 15 17 18 ਜਿਹੜਾ ਵੀ ਹੈ ਤਾਂ ਉਹ ਹਮੇਸ਼ਾ ਰੋਮਨ ਲੈਟਰ ਦੇ ਵਿੱਚ ਹੀ ਲਿਖਿਆ ਜਾਂਦਾ ਹੈਗਾ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਆਮ ਆਪਾਂ ਜਿਹੜੇ ਨੂਮੈਰੀਕਲ ਲਿਖਦੇ ਆ ਨਾ ਉਹਦੇ ਵਿੱਚ ਸੰਵਿਧਾਨ ਦੇ ਪਾਰਟ ਨੂੰ ਤੁਸੀਂ ਨਹੀਂ ਲਿਖਣਾ। ਸੋ ਜਦੋਂ ਐਮਰਜੈਂਸੀ ਲਗਾਈ ਜਾਂਦੀ ਹੈ ਦੇਸ਼ ਦੇ ਵਿੱਚ ਕਿਹੜੇ ਗਰਾਊਂਡ ਦੇ ਉੱਪਰ ਲਗਾਈ ਜਾਂਦੀ ਹੈ ਤਾਂ ਆਪਾਂ ਅੱਗੇ ਦੇਖਾਂਗੇ। ਆਪਾਂ ਤਾਂ ਪਹਿਲਾਂ ਹਾਲੇ ਬੈਕਗਰਾਊਂਡ ਪੜ੍ਹ ਰਹੇ ਹਾਂ। ਤਾਂ ਦੇਖੋ ਜਦੋਂ ਐਮਰਜੈਂਸੀ ਦੇਸ਼ ਦੇ ਵਿੱਚ ਲਗਾਈ ਜਾਂਦੀ ਹੈਗੀ ਤਾਂ ਉਦੋਂ ਸੈਂਟਰ ਸਰਕਾਰ ਕੋਲ ਬਹੁਤ ਹੀ ਜ਼ਿਆਦਾ ਅਸੀਮ ਪਾਵਰਾਂ ਆ ਜਾਂਦੀਆਂ ਨੇਗੀਆਂ ਤੇ ਸਾਰੀਆਂ ਸਟੇਟਾਂ ਹੁੰਦੀਆਂ ਨੇ ਜਿਹੜੀਆਂ ਉਹ ਤੁਸੀਂ ਕਹਿ ਲਓ ਸਿੱਧਾ ਸੈਂਟਰ ਦੇ ਕੰਟਰੋਲ ਦੇ ਵਿੱਚ ਆ ਜਾਂਦੇ ਨੇ। ਤੇ ਉਸ ਸਮੇਂ ਆਪਣਾ ਦੇਸ਼ ਦਾ ਜਿਹੜਾ ਇੱਕ ਟਾਈਮ ਦੇ ਫੈਡਰਲ ਸਟਰਕਚਰ ਕੰਮ ਕਰ ਰਿਹਾ ਹੁੰਦਾ ਉਹ ਟੋਟਲੀ ਯੂਨਿਟਰੀ ਸਟਰਕਚਰ ਬਣ ਜਾਂਦਾ। ਤੇ ਇੱਥੇ ਅੰਕਲ ਅੰਬੇਦਕਰ ਜੀ ਨੇ ਇੱਕ ਬਹੁਤ ਹੀ ਵਧੀਆ ਲਾਈਨ ਲਿਖੀ ਸੀ। ਇਹ ਕਹਿੰਦੇ ਜਿਹੜਾ ਆਪਣੇ ਭਾਰਤ ਦਾ ਸੰਵਿਧਾਨ ਹੈ ਉਹ ਬਾਕੀ ਦੇਸ਼ਾਂ ਦੇ ਜਿਹੜੇ ਫੈਡਰਲ ਸੰਵਿਧਾਨ ਨੇਗੇ ਉਹਨਾਂ ਨਾਲੋਂ ਕਿਤੇ ਜ਼ਿਆਦਾ ਡਿਫਰੈਂਟ ਹੈ। ਜਿਵੇਂ ਇਹਨਾਂ ਨੇ ਇਹ ਲਿਖਿਆ ਕਹਿੰਦੇ ਆਲ ਫੈਡਰਲ ਸਿਸਟਮ ਇਨਕਲੂਡਿੰਗ ਅਮਰੀਕਾ ਆਰ ਪਲੇਸਡ ਇਨ ਅ ਟਾਈਟ ਮੋਲਡ ਆਫ ਫੈਡਰਲਿਜ਼ਮ। ਫੈਡਰਲਿਜ਼ਮ ਦੇ ਇਹ ਟਾਈਟ ਸ਼ਿਕੰਜੇ ਦੇ ਵਿੱਚ ਇਹ ਜਕੜੇ ਹੋਏ ਨੇਗੇ ਇਹ ਦੇਸ਼ਾਂ ਦੇ ਸੰਵਿਧਾਨ। ਠੀਕ ਹੈ, ਤੇ ਕੋਈ ਵੀ ਸਰਕਮਸਟਾਂਸ ਆ ਜੇ ਇਹਨਾਂ ਦਾ ਜਿਹੜਾ ਸੰਵਿਧਾਨ ਹੈਗਾ ਉਹਦਾ ਸਟਰਕਚਰ ਚੇਂਜ ਨਹੀਂ ਹੁੰਦਾ ਜਾਂ ਉਹ ਯੂਨਿਟਰੀ ਕਦੇ ਵੀ ਨਹੀਂ ਹੁੰਦਾ। ਬਟ ਆਪਣਾ ਸੰਵਿਧਾਨ ਥੋੜਾ ਜਿਹਾ ਫਲੈਕਸੀਬਲ ਹੈ, ਆਪਾਂ ਇਹ ਪੜ੍ਹ ਚੁੱਕੇ ਹਾਂ ਇਹ ਗੱਲਾਂ। ਤਾਂ ਆਪਣਾ ਜਿਹੜਾ ਸੰਵਿਧਾਨ ਹੈ ਇਹ ਯੂਨਿਟਰੀ ਵੀ ਹੈ, ਇਹ ਫੈਡਰਲ ਵੀ ਹੈ, ਇਹਨੂੰ ਆਪਾਂ ਕੁਆਸੀ ਫੈਡਰਲ ਕਹਿੰਦੇ ਹਾਂ ਜੋ ਕਿ ਮੈਂ ਤੁਹਾਡੇ ਤੋਂ 2-3 ਦਿਨ ਪਹਿਲਾਂ ਕੁਐਸਚਨ ਪੁੱਛਿਆ ਸੀ ਵੀ ਕਿਹੜੇ ਬੰਦੇ ਨੇ ਆਪਣੇ ਸੰਵਿਧਾਨ ਨੂੰ ਕੁਆਸੀ ਫੈਡਰਲ ਕਿਹਾ ਹੈਗਾ। ਇੱਕ ਬੱਚੇ ਨੇ ਮੈਨੂੰ ਲੱਗਦਾ ਉਹਦਾ ਆਨਸਰ ਕੀਤਾ ਸੀ, ਸਹੀ ਆਨਸਰ ਕੀਤਾ ਸੀਗਾ ਉਹਦਾ। ਠੀਕ ਹੈ, ਕੇਸੀ ਵੀਅਰਸ ਨੇ ਇਹ ਗੱਲ ਕਹੀ ਸੀਗੀ। ਸੋ ਰਿਕੁਆਇਰਮੈਂਟ ਦੇ ਸਮੇਂ ਦੇ ਸਰਕਮਸਟੈਂਸਿਸ ਦੇ ਹਿਸਾਬ ਨਾਲ ਆਪਣਾ ਸੰਵਿਧਾਨ ਐਕਟ ਕਰਦਾ ਹੈ। ਜਦੋਂ ਆਪਣੇ ਦੇਸ਼ ਦੇ ਵਿੱਚ ਐਮਰਜੈਂਸੀ ਨਹੀਂ ਲੱਗੀ ਹੁੰਦੀ ਤਾਂ ਉਦੋਂ ਆਪਣਾ ਸੰਵਿਧਾਨ ਫੈਡਰਲ ਕੰਮ ਕਰਦਾ ਹੈ। ਉੱਦਾਂ ਸਾਰੀਆਂ ਸਟੇਟਾਂ ਆਪਣੇ ਆਪ ਦੇ ਵਿੱਚ ਆਜ਼ਾਦ ਨੇ, ਆਪਣੇ ਫੰਕਸ਼ਨਿੰਗ ਦੇ ਵਿੱਚ ਆਜ਼ਾਦ ਨੇ, ਬਟ ਉੱਦਾਂ ਜਿਹੜੇ ਸਟੇਟਾਂ ਨੇ ਉਹ ਸੈਂਟਰ ਦੇ ਕੰਟਰੋਲ ਦੇ ਵਿੱਚ ਨੇ। ਠੀਕ ਹੈ, ਆਪਣਾ ਦੇਸ਼ ਤਾਂ ਕਰਕੇ ਕੁਆਸੀ ਫੈਡਰਲ ਖਵਾਉਂਦਾ। ਬਟ ਜਦੋਂ ਐਮਰਜੈਂਸੀ ਲੱਗੇ ਹੋਵੇ ਤਾਂ ਉਦੋਂ ਜਿਹੜਾ ਫੈਡਰਲ ਸਟਰਕਚਰ ਹੈ ਆਪਣੇ ਦੇਸ਼ ਦਾ ਉਹ ਕੰਪਲੀਟਲੀ ਤੁਸੀਂ ਕਹਿ ਲਓ ਬੰਦ ਹੋ ਜਾਂਦਾ ਹੈ। ਤਾਂ ਉਦੋਂ ਸਿੱਧਾ ਆਪਣੇ ਜਿਹੜੀਆਂ ਸਟੇਟਾਂ ਨੇ
ਉਹ ਸੈਂਟਰ ਦੇ ਅੰਡਰ ਹੀ ਆ ਜਾਂਦੀਆਂ ਨੇਗੀਆਂ। ਸਾਰੇ ਸਟੇਟਾਂ ਨੂੰ ਜਿਹੜੇ ਡਾਇਰੈਕਸ਼ਨ ਦਿਸ਼ਾ ਨਿਰਦੇਸ਼ ਦੇਣੇ ਨੇ, ਐਮਰਜੈਂਸੀ ਲੱਗੀ ਹੋਵੇ ਜਦੋਂ ਦੇਸ਼ ਦੇ ਵਿੱਚ, ਤਾਂ ਉਦੋਂ ਸੈਂਟਰ ਸਰਕਾਰ ਹੀ ਸਟੇਟਾਂ ਨੂੰ ਉਹ ਦਿਸ਼ਾ ਨਿਰਦੇਸ਼ ਦਊਗੀ ਤੇ ਉਦੋਂ ਆਪਣਾ ਦੇਸ਼ ਪੂਰਾ ਦਾ ਪੂਰਾ ਯੂਨਿਟਰੀ ਸਿਸਟਮ ਬਣ ਜਾਂਦਾ ਹੈ। ਹੁਣ ਐਮਰਜੈਂਸੀ ਨਾਲ ਰਿਲੇਟਡ ਤੁਹਾਡੇ ਤੋਂ ਮੈਂ ਦੋ ਕੁਐਸਚਨ ਪੁੱਛਣਾ ਚਾਹਣਾ। ਵੈਸੇ ਤਾਂ ਮੈਂ ਪੜਾਇਆ ਹੋਇਆ, ਦੇਖਦਾ ਵੀ ਭਾਈ ਤੁਹਾਡੇ ਚੋਂ ਕਿੰਨੇ ਕੁ ਜ਼ਿਆਦਾ ਜਣੇ ਪੋਲਿਟੀ ਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰਦੇ ਨੇ। ਕੁਐਸਚਨ ਦਾ ਆਨਸਰ ਦਿਓ, ਜਿਹੜੇ ਇਹ ਐਮਰਜੈਂਸੀ ਪ੍ਰੋਵੀਜ਼ਨ ਨੇ ਇਹ ਆਪਾਂ ਕਿੱਥੋਂ ਬੋਰੋ ਕੀਤੇ ਨੇ, ਤੇ ਐਮਰਜੈਂਸੀ ਦੇ ਦੌਰਾਨ ਜਿਹੜੇ ਫੰਡਾਮੈਂਟਲ ਰਾਈਟਸ ਖੋਏ ਜਾਂਦੇ ਨੇਗੇ ਉਹ ਪ੍ਰੋਵੀਜ਼ਨ ਆਪਾਂ ਕਿੱਥੋਂ ਲਏ ਨੇ। ਕਮੈਂਟ ਬਾਕਸ ਦੇ ਵਿੱਚ ਇਹਨਾਂ ਦੋਵੇਂ ਕੁਐਸਚਨ ਦਾ ਆਨਸਰ ਮੈਨੂੰ ਦੱਸ ਦਿਓ, ਬਹੁਤ ਇੰਪੋਰਟੈਂਟ ਕੁਐਸਚਨ ਹੈਗਾ। ਅੱਛਾ, ਹੁਣ ਐਮਰਜੈਂਸੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਇਹਨੂੰ ਪੜ੍ਹਦੇ ਹਾਂ। ਤਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਨੈਸ਼ਨਲ ਐਮਰਜੈਂਸੀ ਦੀ, ਜੋ ਕਿ ਆਰਟੀਕਲ 352 ਦੇ ਵਿੱਚ ਦਿੱਤੀ ਹੋਈ ਹੈ। ਨੈਸ਼ਨਲ ਐਮਰਜੈਂਸੀ ਦੇਸ਼ ਦੇ ਵਿੱਚ ਤਿੰਨ ਕਾਰਨਾਂ ਕਰਕੇ ਲਗਾਈ ਜਾ ਸਕਦੀ ਹੈ। ਉਹ ਕਿਹੜੇ ਕਿਹੜੇ? ਜਦੋਂ ਤਾਂ ਵਾਰ ਹੋਵੇ, ਕਿਸੇ ਦੇਸ਼ ਦੇ ਨਾਲ ਲੜਾਈ ਹੋ ਜੇ, ਦੂਸਰਾ ਐਕਸਟਰਨਲ ਐਗਰੈਸ਼ਨ ਹੋ ਜੇ, ਠੀਕ ਹੈ, ਛੋਟੀ ਮੋਟੀ ਕੋਈ ਬਾਹਰਲਾ ਦੇਸ਼ ਆਪਣੇ ਇੰਟਰਨੈਸ਼ਨਲ ਬਾਰਡਰ ਕਿਸੇ ਸਟੇਟ ਦਾ ਲੱਗਦਾ ਹੋਵੇ, ਉੱਥੇ ਥੋੜੀ ਜਿਹੀ ਐਗਰੈਸ਼ਨ ਦਿਖਾ ਦੇ, ਉਦੋਂ ਵੀ ਲਗਾਈ ਜਾ ਸਕਦੀ ਹੈ। ਤੇ ਤੀਸਰਾ ਹੈਗੀ ਜੀ ਆਰਮਡ ਰਿਬੇਲੀਅਨ, ਦੇਸ਼ ਦੇ ਵਿੱਚ ਹੀ ਜਦੋਂ ਸਿਚੁਏਸ਼ਨ ਠੀਕ ਨਹੀਂ ਹੈਗੀ, ਬਗਾਵਤੀ ਸੋਰਾਂ ਉੱਠ ਰਹੀਆਂ ਹੋਣ, ਤਾਂ ਉਦੋਂ ਵੀ ਐਮਰਜੈਂਸੀ ਲਗਾਈ ਜਾ ਸਕਦੀ ਹੈ। ਤੇ ਦੂਸਰੀ ਹੈਗੀ ਪ੍ਰੈਜ਼ੀਡੈਂਟ ਰੂਲ, ਉਹਦਾ ਜ਼ਿਕਰ ਹੈਗਾ ਆਰਟੀਕਲ 356 ਦੇ ਵਿੱਚ। ਤੇ ਜਦੋਂ ਕਿਸੇ ਸਟੇਟ ਦੀ ਕਨਸਟੀਟਿਊਸ਼ਨ ਮਸ਼ੀਨਰੀ ਕੰਮ ਕਰਨ ਤੋਂ ਫੇਲ ਹੋ ਜੇ, ਠੀਕ ਹੈ, ਸਟੇਟਾਂ ਸੈਂਟਰ ਸਰਕਾਰ ਦੇ ਦਿਸ਼ਾ ਆਦੇਸ਼ ਨਾ ਮੰਨਣ, ਠੀਕ ਹੈ, ਸਟੇਟਾਂ ਸੈਂਟਰ ਸਰਕਾਰ ਦੀ ਕੋਈ ਵੀ ਗੱਲ ਨਾ ਮੰਨਣ, ਤਾਂ ਉਦੋਂ ਕਿ ਉਸ ਸਟੇਟ ਦੇ ਵਿੱਚ ਰਾਸ਼ਟਰਪਤੀ ਸ਼ਾਸਨ, ਰਾਸ਼ਟਰਪਤੀ ਰੂਲ ਲਗਾਇਆ ਜਾ ਸਕਦਾ ਹੈ। ਤੇ ਰਾਸ਼ਟਰਪਤੀ ਰੂਲ ਨੂੰ ਸਟੇਟ ਐਮਰਜੈਂਸੀ ਜਾਂ ਕਨਸਟੀਟਿਊਸ਼ਨਲ ਐਮਰਜੈਂਸੀ ਵੀ ਕਿਹਾ ਜਾਂਦਾ। ਬਟ ਇੰਪੋਰਟੈਂਟ ਗੱਲ ਇਹ ਹੈ, ਆਪਣੇ ਸੰਵਿਧਾਨ ਦੇ ਵਿੱਚ ਜਿਹੜਾ ਐਮਰਜੈਂਸੀ ਵਰਡ ਹੈ ਇਹ ਇੱਥੇ ਆਰਟੀਕਲ 356 ਦੇ ਲਈ ਯੂਜ਼ ਨਹੀਂ ਕੀਤਾ ਗਿਆ, ਇੱਥੇ ਸਿਰਫ ਤੇ ਸਿਰਫ ਪ੍ਰੈਜ਼ੀਡੈਂਟ ਰੂਲ ਯੂਜ਼ ਕੀਤਾ ਗਿਆ। ਇਹ ਗੱਲ ਯਾਦ ਰੱਖਿਓ। ਜੋ ਜੇ ਸਟੇਟ ਦੇ ਵਿੱਚ ਐਮਰਜੈਂਸੀ ਹੁੰਦੀ ਹੈਗੀ, ਉੱਥੇ ਐਮਰਜੈਂਸੀ ਨਹੀਂ ਲਾਉਣਾ, ਉਹ ਤਾਂ ਸੰਵਿਧਾਨ ਦੇ ਵਿੱਚ ਜ਼ਿਕਰ ਨਹੀਂ ਹੈਗਾ, ਉੱਥੇ ਸਿਰਫ ਤੇ ਸਿਰਫ ਪ੍ਰੈਜ਼ੀਡੈਂਟ ਰੂਲ ਕਹਿਣਾ ਆਪਾਂ, ਜੇ ਆਪਾਂ ਸੰਵਿਧਾਨ ਦੇ ਅਕੋਰਡਿੰਗ ਗੱਲ ਕਰਨੀ ਹੈ। ਤੀਸਰੀ ਆ ਗਈ ਫਾਈਨੈਂਸ਼ੀਅਲ ਐਮਰਜੈਂਸੀ, ਇਹ ਆਪਣੇ ਦੇਸ਼ ਦੇ ਵਿੱਚ ਫਿਲਹਾਲ ਦੀ ਘੜੀ ਲੱਗੀ ਹੈਗੀ, ਆਰਟੀਕਲ 360 ਦੇ ਤਹਿਤ ਇਹ ਫਾਈਨੈਂਸ਼ੀਅਲ ਐਮਰਜੈਂਸੀ ਦੇਸ਼ ਦੇ ਵਿੱਚ ਲਗਾਈ ਜਾਂਦੀ ਹੈ ਜਦੋਂ ਦੇਸ਼ ਦੇ ਵਿੱਚ ਵਿੱਤੀ ਸੰਕਟ ਕਾਫੀ ਜ਼ਿਆਦਾ ਵੱਧ ਜੇ, ਠੀਕ ਹੈ। ਹੁਣ ਆਪਾਂ ਨੈਸ਼ਨਲ ਐਮਰਜੈਂਸੀ ਬਾਰੇ ਅੱਜ ਆਪਾਂ ਗੱਲ ਕਰਨੀ ਹੈ। ਤਾਂ ਆਰਟੀਕਲ 352 ਤਹਿਤ ਦੇਸ਼ ਦਾ ਰਾਸ਼ਟਰਪਤੀ ਨੈਸ਼ਨਲ ਐਮਰਜੈਂਸੀ ਡਿਕਲੇਅਰ ਕਰ ਸਕਦਾ ਹੈ। ਅੱਛਾ, ਇੱਕ ਗੱਲ ਸੁਣੋ ਧਿਆਨ ਨਾਲ, ਜਿਹੜੀ ਕੱਲੀ ਲਾਈਨ ਮੈਂ ਬੋਲੂੰਗਾ ਇਹ ਕੱਲਾ ਲਾਈਨ ਹੀ ਕੁਐਸਚਨ ਹੈਗਾ। ਸੋ ਇਹ ਚੈਪਟਰ ਵਿੱਚ ਇੰਨੇ ਜ਼ਿਆਦਾ ਕੁਐਸਚਨ ਬਣਦੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ। ਜਦੋਂ ਇਹ ਐਮਰਜੈਂਸੀ ਵਾਲਾ ਚੈਪਟਰ ਕੰਪਲੀਟ ਹੋਊਗਾ, ਮੈਂ ਕੋਸ਼ਿਸ਼ ਕਰੂੰਗਾ ਜਿਹੜੇ ਪੁਰਾਣੇ ਐਗਜ਼ਾਮ ਦੇ ਵਿੱਚ ਸਵਾਲ ਆਏ ਹੋਏ ਨੇਗੇ ਇਹ ਚੈਪਟਰ ਨੂੰ ਲੈ ਕੇ, ਉਹ ਤੁਹਾਨੂੰ ਸਾਰਿਆਂ ਨੂੰ ਕਰਵਾ ਸਕਾਂ, ਠੀਕ ਹੈ, ਹਰ ਵਾਰ ਦੀ ਤਰ੍ਹਾਂ। ਸੋ ਰਾਸ਼ਟਰਪਤੀ ਇੰਪੋਰਟੈਂਟ ਗੱਲ ਹੈ, ਕੌਣ ਡਿਕਲੇਅਰ ਕਰਦਾ ਨੈਸ਼ਨਲ ਐਮਰਜੈਂਸੀ? ਰਾਸ਼ਟਰਪਤੀ ਡਿਕਲੇਅਰ ਕਰਦਾ ਹੈ ਜਦੋਂ ਦੇਸ਼ ਦੇ ਪੂਰੇ ਦੇਸ਼ ਦੀ ਸਿਕਿਉਰਿਟੀ ਨੂੰ ਖਤਰਾ ਹੋਵੇ ਜਾਂ ਦੇਸ਼ ਦੇ ਕਿਸੇ ਹਿੱਸੇ ਨੂੰ ਖਤਰਾ ਹੋਵੇ, ਤੇ ਉਦੋਂ ਐਮਰਜੈਂਸੀ ਨੈਸ਼ਨਲ ਐਮਰਜੈਂਸੀ ਲਗਾਈ ਜਾ ਸਕਦੀ ਹੈ। ਕਿਹੜੇ ਕਾਰਨਾਂ ਦੇ ਉੱਪਰ? ਜਾਂ ਤਾਂ ਵਾਰ ਹੋਵੇ, ਜਾਂ ਐਕਸਟਰਨਲ ਐਗਰੈਸ਼ਨ, ਜਾਂ ਆਰਮਡ ਰਿਬੇਲੀਅਨ। ਹੁਣ ਇੰਪੋਰਟੈਂਟ ਗੱਲ ਇੱਥੇ ਇਹ ਹੈਗੀ, ਐਮਰਜੈਂਸੀ ਪੂਰੇ ਦੇਸ਼ ਦੇ ਵਿੱਚ ਵੀ ਲਗਾਈ ਜਾ ਸਕਦੀ ਹੈ, ਨੈਸ਼ਨਲ ਐਮਰਜੈਂਸੀ ਪੂਰੇ ਦੇਸ਼ ਦੇ ਕਿਸੇ ਪਰਟੀਕੂਲਰ ਹਿੱਸੇ ਦੇ ਵਿੱਚ ਵੀ ਲਗਾਈ ਜਾ ਸਕਦੀ ਹੈ, ਇਹ ਗੱਲ ਯਾਦ ਰੱਖੋ। ਅੱਛਾ, ਇੱਕ ਅਮੈਂਡਮੈਂਟ ਹੋਈ ਸੀ 1975 ਦੇ ਵਿੱਚ, 38ਵੀਂ ਕਨਸਟੀਟਿਊਸ਼ਨ ਅਮੈਂਡਮੈਂਟ। ਉਹ ਐਮਰਜੈਂਸੀ ਉਹ ਅਮੈਂਡਮੈਂਟ ਨੇ ਨਾ, ਉਦੋਂ ਇੰਦਰਾ ਗਾਂਧੀ ਨੇ ਬਹੁਤ ਕੁਝ ਚੇਂਜ ਕੀਤਾ ਸੀਗਾ। ਤੇ ਇਹ ਅਮੈਂਡਮੈਂਟ ਦੇ ਵਿੱਚ ਇੰਦਰਾ ਗਾਂਧੀ ਨੇ ਇਹ ਕਰਵਾਤਾ ਵੀ ਜਿਹੜੀ ਨੈਸ਼ਨਲ ਐਮਰਜੈਂਸੀ ਹੈ ਉਹਨੂੰ ਕਿਸੇ ਵੀ ਕੋਰਟ ਦੇ ਵਿੱਚ ਚੈਲੰਜ ਨਹੀਂ ਕੀਤਾ ਜਾ ਸਕਦਾ, ਯਾਨੀ ਕਿ ਜੁਡੀਸ਼ੀਅਲ ਰਿਵਿਊ ਤੋਂ ਨੈਸ਼ਨਲ ਐਮਰਜੈਂਸੀ ਇਮਿਊਨ ਹੈ। ਬਟ ਇਹ ਚੀਜ਼ ਬਾਅਦ ਦੇ ਵਿੱਚ 44th ਅਮੈਂਡਮੈਂਟ ਨੇ ਚੇਂਜ ਕੀਤੀ ਤੇ ਉਹਨਾਂ ਨੇ ਫਿਰ ਜੁਡੀਸ਼ੀਅਲ ਰਿਵਿਊ ਦੇ ਦਾਇਰੇ ਦੇ ਵਿੱਚ ਐਮਰਜੈਂਸੀ ਨੂੰ ਵੀ ਲਿਆਂਦਾ, ਇਹ ਗੱਲ ਯਾਦ ਰੱਖੋ। ਅੱਛਾ, ਜਿਹੜੀ ਐਮਰਜੈਂਸੀ ਐਕਸਟਰਨਲ ਐਗਰੈਸ਼ਨ ਜਾਂ ਵਾਰ ਦੇ ਗਰਾਊਂਡ ਦੇ ਉੱਪਰ ਲਗਾਈ ਜਾਂਦੀ ਹੈ ਉਹਨੂੰ ਐਕਸਟਰਨਲ ਐਮਰਜੈਂਸੀ ਕਹਿੰਦੇ ਨੇ, ਤੇ ਜਿਹੜੀ ਇੰਟਰਨਲ ਆਰਮਡ ਰਿਬੇਲੀਅਨ ਦੇ ਗਰਾਊਂਡ ਦੇ ਉੱਪਰ ਡਿਕਲੇਅਰ ਕਰੀ ਜਾਵੇ ਉਹਨੂੰ ਇੰਟਰਨਲ ਐਮਰਜੈਂਸੀ ਕਹਿੰਦੇ ਨੇ। ਓਰੀਜਨਲੀ ਆਪਾਂ ਸੰਵਿਧਾਨ ਦੀ ਗੱਲ ਕਰੀਏ ਤਾਂ ਜਿਹੜਾ ਸੰਵਿਧਾਨ ਆਪਣਾ ਓਰੀਜਨਲੀ ਬਣਿਆ ਸੀਗਾ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਆਪਣਾ ਸੰਵਿਧਾਨ ਲਾਗੂ ਹੋਇਆ ਸੀਗਾ, ਉਦੋਂ ਜਿਹੜਾ ਤੀਸਰਾ ਸ਼ਬਦ ਸੀ ਨਾ ਆਰਮਡ ਰਿਬੇਲੀਅਨ, ਇਹ ਹੁੰਦਾ ਨਹੀਂ ਸੀ, ਇਹਦੀ ਜਗ੍ਹਾ ਤੇ ਇੰਟਰਨਲ ਡਿਸਟਰਬੈਂਸ ਸ਼ਬਦ ਹੁੰਦਾ ਸੀ। ਬਟ ਜਿਹੜਾ ਇਹ ਸ਼ਬਦ ਹੈ ਇੰਟਰਨਲ ਡਿਸਟਰਬੈਂਸ, ਇਹ ਕਾਫੀ ਵੇਗ ਜਿਹਾ ਸੀਗਾ ਤੇ ਇਹਦੀ ਕਾਫੀ ਵਾਈਡਰ ਕਨੋਸ਼ਨ ਹੈਗੀ। ਇੰਟਰਨਲ ਡਿਸਟਰਬੈਂਸ ਤੁਸੀਂ ਕੀ ਕਹਿ ਸਕਦੇ ਹੋ? ਇਹਨਾਂ ਤਾਂ ਆਪਣੇ ਦੇਸ਼ ਦੀ ਵੱਡੀ ਹੁੰਦੀ ਹੈ ਵੀ ਆਪਣੇ ਦੇਸ਼ ਦੇ ਵਿੱਚ ਹਾਲਾਤ ਠੀਕ ਨਹੀਂ ਹੈਗੇ, ਆਪਾਂ ਗੱਲਾਂ ਮਾਰਦੇ ਹਾਂ ਹੋਰ ਉਰਾਂ ਪਰਾਂ ਦੀਆਂ, ਠੀਕ ਹੈ। ਸੋ ਬਾਅਦ ਦੇ ਵਿੱਚ ਕੀ ਕਰਿਆ ਗਿਆ ਸੀ, ਜਿਹੜਾ ਇਹ ਸ਼ਬਦ ਸੀਗਾ ਇਹਨੂੰ ਚੇਂਜ ਕਰ ਦਿੱਤਾ ਗਿਆ ਸੀਗਾ 1978 ਦੇ ਵਿੱਚ, ਜਿਹੜੀ 44ਵੀਂ ਅਮੈਂਡਮੈਂਟ ਕੀਤੀ ਗਈ ਸੀ। ਇੰਟਰਨਲ ਡਿਸਟਰਬੈਂਸ ਦੀ ਜਗ੍ਹਾ ਆਰਮਡ ਰਿਬੇਲੀਅਨ ਜਿਹੜਾ ਸ਼ਬਦ ਸੀਗਾ ਇਹ ਐਡ ਕਰਵਾਇਆ ਗਿਆ ਸੀਗਾ, ਇਹ ਗੱਲ ਯਾਦ ਰੱਖਿਓ। ਪੁੱਛਦੇ ਹੁੰਦੇ ਨੇ ਪੇਪਰ ਦੇ ਵਿੱਚ ਕਿਹੜੀ ਅਮੈਂਡਮੈਂਟ ਨੇ ਇੰਟਰਨਲ ਡਿਸਟਰਬੈਂਸ ਨੂੰ ਆਰਮਡ ਰਿਬੇਲੀਅਨ ਦੇ ਨਾਲ ਸਬਸਟੀਟਿਊਟ ਕੀਤਾ ਸੀਗਾ? ਸੋ 44th ਅਮੈਂਡਮੈਂਟ ਸੀ।
ਜੇ ਤੁਸੀਂ ਇਸ ਚੈप्टर ਨੂੰ समझना है ਤਾਂ ਤੁਹਾਨੂੰ ਦੋ ਅਮੈਂਡਮੈਂਟਾਂ ਸਮਝਣੀਆਂ ਪੈਣਗੀਆਂ, ਇੱਕ 42ਵੀਂ ਅਮੈਂਡਮੈਂਟ ਤੇ ਇੱਕ 44ਵੀਂ ਅਮੈਂਡਮੈਂਟ। ਇਹ ਦੋਵੇਂ ਇੱਕ ਦੂਜੇ ਦਾ ਆਪੋਜ਼ਿਟ ਨੇਗੇ। ਜੋ ਕੁਝ 42ਵੀਂ ਅਮੈਂਡਮੈਂਟ ਨੇ ਨੈਸ਼ਨਲ ਐਮਰਜੈਂਸੀ ਨਾਲ ਕੀਤਾ ਸੀ, ਉਹੀ ਕੁਝ ਚੇਂਜ ਕਰਤਾ 44th ਕਨਸਟੀਟਿਊਸ਼ਨ ਅਮੈਂਡਮੈਂਟ ਨੇ। ਸੋ ਜੇ ਇਹ ਦੋਵੇਂ ਅਮੈਂਡਮੈਂਟਸ ਤੁਹਾਨੂੰ ਚੰਗੀ ਤਰ੍ਹਾਂ ਚੇਤੇ ਨੇ, ਚੰਗੀ ਤਰ੍ਹਾਂ ਯਾਦ ਨੇ, ਤਾਂ ਇਹ ਚੈप्टर ਤੁਹਾਡੇ ਲਈ ਸਮਝਣਾ ਬਿਲਕੁਲ ਹੀ ਸੌਖਾ ਹੈਗਾ, ਕੋਈ ਇਹਦੇ ਵਿੱਚ ਔਖ ਨਹੀਂ ਹੈਗੀ। ਅੱਛਾ, ਹੁਣ ਨੈਸ਼ਨਲ ਐਮਰਜੈਂਸੀ ਨੂੰ ਲੈ ਕੇ ਆਪਾਂ ਕੁਝ ਕੁ ਗੱਲਾਂ ਕਰ ਲਈਏ, ਠੀਕ ਹੈ, ਜੋ ਕਿ ਇੰਪੋਰਟੈਂਟ ਪੁਆਇੰਟ ਨੇਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨੈਸ਼ਨਲ ਐਮਰਜੈਂਸੀ ਦੀ ਪ੍ਰੋਕਲੇਮੇਸ਼ਨ ਦੇ ਨਾਲ ਰਿਲੇਟਡ। ਜਦੋਂ ਐਮਰਜੈਂਸੀ ਲਗਾਉਣੀ ਹੋਵੇ ਤਾਂ ਮੈਂ ਪਿੱਛੇ ਤੁਹਾਨੂੰ ਦੱਸ ਚੁੱਕਿਆ, ਨੈਸ਼ਨਲ ਐਮਰਜੈਂਸੀ ਪੂਰੇ ਦੇਸ਼ ਦੇ ਵਿੱਚ ਵੀ ਲੱਗ ਸਕਦੀ ਹੈ ਤੇ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਵੀ ਲੱਗ ਸਕਦੀ ਹੈਗੀ। ਤੇ ਉਸ ਤੋਂ ਪਹਿਲਾਂ ਕੀ ਹੁੰਦਾ ਸੀਗਾ, ਕਹਿੰਦੇ ਦਾ 42nd Amendment Act of 1976 enable the president to limit the operation of a national emergency to a specified part of India। ਅੱਛਾ, ਇਹ ਗੱਲ ਇਹ ਕਹਿੰਦਾ ਹੈ ਵੀ ਜਦੋਂ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਆਪਣਾ ਲਾਗੂ ਹੋਇਆ, ਇੰਪਲੀਮੈਂਟ ਹੋਇਆ 26 ਜਨਵਰੀ 1950 ਤੋਂ, ਤਾਂ ਉਸ ਸਮੇਂ ਤਾਂ ਜਦੋਂ ਐਮਰਜੈਂਸੀ ਲਗਾਈ ਜਾ ਵੀ ਸਕਦੀ ਸੀਗੀ। ਜੇ ਫਰਜ਼ ਕਰੋ ਐਮਰਜੈਂਸੀ ਲਗਾਈ ਵੀ ਗਈ ਹੈ 1962 ਦੇ ਵਿੱਚ ਪਹਿਲੀ ਐਮਰਜੈਂਸੀ ਲਗਾਈ ਹੈ, ਤਾਂ ਉਦੋਂ ਐਮਰਜੈਂਸੀ ਪੂਰੇ ਦੇਸ਼ ਦੇ ਵਿੱਚ ਹੀ ਲਗਾਈ ਜਾਂਦੀ ਸੀ। ਬਟ 42ਵੀਂ ਅਮੈਂਡਮੈਂਟ 1976 ਦੇ ਵਿੱਚ ਕਰਵਾਈ ਗਈ। ਉਹਦੇ ਵਿੱਚ ਰਾਸ਼ਟਰਪਤੀ ਨੂੰ ਇਹ ਕਹਿਤਾ ਵੀ ਉਹ ਦੇਸ਼ ਦੇ ਕਿਸੇ ਇੱਕ ਹਿੱਸੇ ਦੇ ਉੱਪਰ ਵੀ ਐਮਰਜੈਂਸੀ ਲਗਾ ਸਕਦਾ ਹੈਗਾ, ਚਾਹੇ ਸਾਰੇ ਦੇਸ਼ ਦੇ ਉੱਪਰ ਲਗਾ ਸਕਦਾ ਹੈ। ਜਿਹੜੀ ਗੱਲ ਆਪਾਂ ਉੱਪਰ ਪੜ੍ਹੀ ਹੈਗੀ, ਇਹ ਚੀਜ਼ 42nd Amendment Act 1976 ਦੇ ਨਾਲ ਐਡ ਕਰਵਾਈ ਗਈ ਸੀ। ਅੱਛਾ, ਅੱਗੇ ਚੱਲਦੇ ਹਾਂ ਜੀ। ਕਹਿੰਦੇ ਦਾ ਪ੍ਰੈਜ਼ੀਡੈਂਟ ਹਾਊਐਵਰ ਕੈਨ ਪ੍ਰੋਕਲੇਮ ਏ ਨੈਸ਼ਨਲ ਐਮਰਜੈਂਸੀ ਓਨਲੀ ਆਫਟਰ ਰਿਸੀਵਿੰਗ ਏ ਰਿਟਨ ਰਿਕਮੈਂਡੇਸ਼ਨ ਆਫ ਦਾ ਕੈਬਨਿਟ। ਇਹ ਚੀਜ਼ ਐਡ ਕਰਵਾਈ ਗਈ ਹੈ 44ਵੀਂ ਅਮੈਂਡਮੈਂਟ ਦੇ ਨਾਲ। ਬਹੁਤ ਇੰਪੋਰਟੈਂਟ ਗੱਲ ਹੈ। ਅੱਛਾ, ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਜਿਹੜਾ ਐਮਰਜੈਂਸੀ ਲੱਗਦੀ ਸੀਗੀ ਉਹ ਸਿਰਫ ਤੇ ਸਿਰਫ ਤੁਸੀਂ ਕਹਿ ਲਓ ਵੀ ਦੇਖੋ, ਇੰਦਰਾ ਗਾਂਧੀ ਨੇ ਇੱਕ ਬਹੁਤ ਵੱਡੀ ਗੜਬੜ ਕਰੀ ਸੀ। ਆਪਾਂ ਕੱਲ੍ਹ ਦੇ ਲੈਕਚਰ ਵਿੱਚ ਪੜ੍ਹਿਆ ਹੈਗਾ 1975 ਵਿੱਚ ਇੰਦਰਾ ਗਾਂਧੀ ਨੇ ਜਦੋਂ ਐਮਰਜੈਂਸੀ ਲਵਾਈ ਸੀਗੀ ਇੰਟਰਨਲ ਜਿਹੜੇ ਕਾਰਨ ਸੀਗੇ ਉਹਦੇ ਕਰਕੇ, ਤਾਂ ਉਹਨੇ ਆਪਦੀ ਕੈਬਨਿਟ ਤੋਂ ਦੀ ਅਪਰੂਵਲ ਤੋਂ ਬਿਨਾਂ ਹੀ ਆਪਣੀ ਜਿਹੜੀ ਉਹ ਕਹਿ ਲਓ ਤੁਸੀਂ ਵੀ ਐਮਰਜੈਂਸੀ ਲਗਾਤੀ ਸੀ। ਹੁਣ ਜੇ ਇਹੋ ਜਿਹਾ ਪ੍ਰਧਾਨ ਮੰਤਰੀ ਹੋਵੇ, ਠੀਕ ਹੈ, ਉਹ ਐਮਰਜੈਂਸੀ ਕੱਲ ਨੂੰ ਜੇ ਪ੍ਰੋਵੀਜ਼ਨ ਨਾ 44ਵੀਂ ਅਮੈਂਡਮੈਂਟ ਨੇ ਪ੍ਰੋਵੀਜ਼ਨ ਨਾ ਐਡ ਕਰਵਾਉਂਦੇ, ਫਰਜ਼ ਕਰੋ ਮੋਦੀ ਸਾਹਿਬ ਐਮਰਜੈਂਸੀ ਲਵਾ ਦੇਣਾ, ਠੀਕ ਹੈ, ਦੁਬਾਰਾ ਆਪਦੀ ਕੈਬਨਿਟ ਤੋਂ ਸਲਾਹ ਕਰੇ ਬਿਨਾਂ ਹੀ ਐਮਰਜੈਂਸੀ ਲਾ ਦੇਣ, ਠੀਕ ਹੈ, ਉਹਨਾਂ ਦੀ ਰਿਟਨ ਰਿਕਮੈਂਡੇਸ਼ਨ ਤੋਂ ਬਿਨਾਂ ਹੀ ਐਮਰਜੈਂਸੀ ਲਾ ਦੇਣ, ਤਾਂ ਉਹਦੇ ਨਾਲ ਤਾਂ ਆਪਣਾ ਪ੍ਰਧਾਨ ਮੰਤਰੀ ਡਿਕਟੇਟਰ ਵੀ ਹੋ ਸਕਦਾ, ਉਹ ਤਾਂ ਐਮਰਜੈਂਸੀ ਚੱਕੇ ਨਾ, ਠੀਕ ਹੈ। ਬਟ ਬਹੁਤ ਕੁਝ ਚੇਂਜ ਕੀਤਾ ਗਿਆ ਸੀ ਇਸ ਚੈਪਟਰ ਦੇ ਵਿੱਚ, ਤਾਂ ਕਿ ਜਿਹੜਾ ਆਪਣਾ ਦੇਸ਼ ਨੂੰ ਚਲਾਉਣ ਵਾਲਾ ਕਰਤਾ ਧਰਤਾ ਆਪਾਂ ਕਹਿ ਲਿਆ ਪ੍ਰਾਈਮ ਮਿਨਿਸਟਰ, ਉਹ ਡਿਕਟੇਟਰ ਨਾ ਬਣ ਸਕੇ। ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਇਸ ਐਮਰਜੈਂਸੀ ਵਾਲੇ ਚੈਪਟਰ ਦੇ ਵਿੱਚ ਚੇਂਜਸ ਕੀਤੇ ਗਏ ਸੀਗੇ 44ਵੀਂ ਅਮੈਂਡਮੈਂਟ ਦੇ ਨਾਲ। ਤੇ ਉਹਨਾਂ ਦੇ ਵਿੱਚੋਂ ਇੱਕ ਚੇਂਜ ਆ ਸੀਗਾ ਵੀ ਜਿਹੜਾ ਪ੍ਰੈਜ਼ੀਡੈਂਟ ਹੈਗਾ ਉਹ ਨੈਸ਼ਨਲ ਐਮਰਜੈਂਸੀ ਉਦੋਂ ਪ੍ਰੋਕਲੇਮ ਕਰ ਸਕਦਾ ਹੈ ਜਦੋਂ ਉਹਦੇ ਕੋਲ ਕੈਬਨਿਟ ਦੀ ਰਿਟਨ ਰਿਕਮੈਂਡੇਸ਼ਨ ਨਹੀਂ ਆਉਂਦੀ। ਇਹ ਚੀਜ਼ ਇਸੇ ਚੀਜ਼ ਨੂੰ ਸੇਫਗਾਰਡ ਕਰਨ ਦੇ ਲਈ ਇਹ ਪ੍ਰੋਵੀਜ਼ਨ ਐਡ ਕੀਤਾ ਗਿਆ ਸੀ ਵੀ ਪ੍ਰਾਈਮ ਮਿਨਿਸਟਰ ਹੈਗਾ ਉਹ ਆਪਦੇ ਆਪ ਇਕੱਲਾ ਡਿਸੀਜ਼ਨ ਨਾ ਲੈ ਸਕੇ ਐਮਰਜੈਂਸੀ ਨੂੰ ਲਾਉਣ ਲੱਗੇ। ਤੇ ਇੰਪੋਰਟੈਂਟ ਗੱਲ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਇੱਥੇ ਇਹ ਨਿਕਲ ਕੇ ਆਉਂਦੀ ਹੈ, ਜਿਹੜਾ ਇਹ ਕੈਬਨਿਟ ਸ਼ਬਦ ਹੈ ਨਾ, ਇਹਦਾ ਜ਼ਿਕਰ ਪੂਰੇ ਸੰਵਿਧਾਨ ਦੇ ਵਿੱਚ ਕਿਤੇ ਵੀ ਨਹੀਂ ਕੀਤਾ ਹੋਇਆ। ਸਿਰਫ ਤੇ ਸਿਰਫ ਜੇ ਕਿਤੇ ਕੀਤਾ ਹੋਇਆ ਤਾਂ ਉਹ ਐਮਰਜੈਂਸੀ ਵਾਲਾ ਚੈਪਟਰ ਹੈਗਾ। ਇਸ ਪਾਰਟ 18 ਦੇ ਵਿੱਚ ਹੀ ਸੰਵਿਧਾਨ ਦੇ ਕੈਬਨਿਟ ਸ਼ਬਦ ਦਾ ਯੂਜ਼ ਕੀਤਾ ਹੋਇਆ, ਹੋਰ ਕਿਤੇ ਵੀ ਕੈਬਨਿਟ ਸ਼ਬਦ ਦਾ ਯੂਜ਼ ਨਹੀਂ ਕੀਤਾ ਹੋਇਆ। ਇਹ ਕੁਐਸਚਨ ਵੀ ਪੇਪਰ ਦੇ ਵਿੱਚ ਆਉਂਦਾ ਹੁੰਦਾ ਹੈਗਾ। ਸੋ ਕੈਬਨਿਟ ਹੁਣ ਹੈਗੀ ਕੀ ਹੈ, ਇਹਨੂੰ ਡਿਫਾਈਨ ਕਿੱਥੇ ਕੀਤਾ ਹੈ, ਇਹਨੂੰ ਇੱਥੇ ਹੀ ਕੀਤਾ ਹੈ। ਆਰਟੀਕਲ 352 ਡਿਫਾਈਨ ਕਰਦਾ ਕੈਬਨਿਟ ਨੂੰ। ਕਹਿੰਦਾ ਕੈਬਨਿਟ ਇਜ਼ ਦਾ ਕਾਉਂਸਿਲ ਕੰਸਿਸਟਿੰਗ ਆਫ ਪ੍ਰਾਈਮ ਮਿਨਿਸਟਰ ਐਂਡ ਅਦਰ ਮਿਨਿਸਟਰ ਆਫ ਦਾ ਕੈਬਨਿਟ ਰੈਂਕ, ਜਿਨ੍ਹਾਂ ਕੋਲ ਕੈਬਨਿਟ ਦਾ ਅਹੁਦਾ, ਕੈਬਨਿਟ ਮੰਤਰੀ ਨੇ ਜਿਹੜੇ ਕੇਂਦਰ ਦੇ ਮੰਤਰੀ ਨੇਗੇ, ਤੇ ਪ੍ਰਧਾਨ ਮੰਤਰੀ ਉਹ ਕੈਬਨਿਟ ਨੂੰ ਕਨਸਟੀਟਿਊਟ ਕਰਦੇ ਨੇਗੇ। ਤੇ ਇਹਨਾਂ ਦੀ ਰਿਟਨ ਰਿਕਮੈਂਡੇਸ਼ਨ ਚਾਹੀਦੀ ਹੈ ਜੇ ਐਮਰਜੈਂਸੀ ਪ੍ਰੋਕਲੇਮ ਕਰਨੀ ਹੈਗੀ। ਸੋ ਇੱਥੇ ਤੱਕ ਹੋਗਾ ਤੁਹਾਨੂੰ ਕਲੀਅਰ। ਹੁਣ ਐਮਰਜੈਂਸੀ ਲਗਾਉਣੀ ਹੈ, ਉਹਦੀ ਕਿੰਨੀ ਕੁ ਡਿਊਰੇਸ਼ਨ ਹੈ, ਇਹਦੇ ਬਾਰੇ ਆਪਾਂ ਗੱਲ ਕਰ ਲੈਣਾ। ਤਾਂ ਦੇਖੋ, ਤੁਹਾਨੂੰ ਦੋ ਚੀਜ਼ਾਂ ਫੇਰ ਮੈਂ ਕਹਿਣਾ ਸਮਝਣੀਆਂ ਪੈਣਗੀਆਂ, ਤੁਹਾਨੂੰ ਨਾਲ ਨਾਲ ਲੈ ਕੇ ਚੱਲਣਾ ਪਊਗਾ। 42ਵੀਂ ਅਮੈਂਡਮੈਂਟ ਤੇ 44ਵੀਂ ਅਮੈਂਡਮੈਂਟ। ਇਹ ਸਮਝ ਲਓ ਵੀ 42ਵੀਂ ਅਮੈਂਡਮੈਂਟ ਤੋਂ 44ਵੀਂ ਅਮੈਂਡਮੈਂਟ ਜਦੋਂ ਆਈ ਤਾਂ ਉਹਨੇ ਕਾਫੀ ਕੁਝ ਰਿਲੈਕਸ ਕਰਤਾ ਐਮਰਜੈਂਸੀ ਨੂੰ ਲੈ ਕੇ। ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਐਮਰਜੈਂਸੀ ਜਦੋਂ ਲਾਉਣੀ ਹੋਵੇ ਨਾ, ਤਾਂ ਦੋਵੇਂ ਪਾਰਲੀਮੈਂਟ ਦੇ ਹਾਊਸਿਸ ਦੇ ਵਿੱਚੋਂ 1 ਮਹੀਨੇ ਦੇ ਵਿੱਚ ਉਹ ਜਿਹੜੀ ਪ੍ਰੋਕਲੇਮੇਸ਼ਨ ਐਮਰਜੈਂਸੀ ਲਗਾਉਣੀ ਹੋਵੇ ਉਹ ਅਪਰੂਵ ਕਰਾਉਣੀ ਪੈਂਦੀ ਹੈ। ਐਮਰਜੈਂਸੀ ਇਸ਼ੂ ਕਰਤੀ, ਠੀਕ ਹੈ, ਫਰਜ਼ ਕਰੋ ਰਾਸ਼ਟਰਪਤੀ ਨੇ ਐਮਰਜੈਂਸੀ ਲਗਾਤੀ, ਤਾਂ ਪਾਰਲੀਮੈਂਟ ਦੇ ਦੋਵੇਂ ਹਾਊਸਿਸ ਦੇ ਵਿੱਚ 1 ਮਹੀਨੇ ਦੇ ਅੰਦਰ ਅੰਦਰ ਉਸ ਐਮਰਜੈਂਸੀ ਦੇ ਜਿਹੜਾ ਪ੍ਰੋਕਲੇਮੇਸ਼ਨ ਹੈ ਉਹਨੂੰ ਅਪਰੂਵ ਕਰਾਉਣਾ ਪਊਗਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਇੱਥੇ ਜਿਹੜਾ 1 ਮਹੀਨਾ ਇੱਥੇ 2 ਮਹੀਨੇ ਹੁੰਦੇ ਸੀ, ਬਟ 44ਵੀਂ ਅਮੈਂਡਮੈਂਟ ਨੇ ਇਹ 2 ਮਹੀਨੇ ਘਟਾ ਕੇ 1 ਮਹੀਨਾ ਕਰਤਾ, ਯਾਨੀ ਕਿ ਐਮਰਜੈਂਸੀ ਲਾਉਣੀ ਔਖੀ ਕਰਤੀ। ਇਹ ਗੱਲ ਯਾਦ ਰੱਖਿਓ। ਐਮਰਜੈਂਸੀ ਹੁਣ ਪਹਿਲਾਂ ਕੀ ਸੀਗਾ, ਇੰਦਰਾ ਗਾਂਧੀ ਦੇ ਸਮੇਂ ਕੀ ਸੀਗਾ,
ਐਮਰਜੈਂਸੀ ਲਾਉਣੀ ਸੌਖੀ ਸੀ, ਹਟਾਉਣੀ ਬਹੁਤ ਔਖੀ ਸੀਗੀ। ਬਟ 44ਵੀਂ ਅਮੈਂਡਮੈਂਟ ਨੇ ਕੀ ਕਰਤਾ, ਐਮਰਜੈਂਸੀ ਲਾਉਣੀ ਔਖੀ ਕਰਤੀ, ਹਟਾਉਣੀ ਬਹੁਤ ਹੀ ਸੌਖੀ ਕਰਤੀ। ਹੁਣ ਜਿੱਥੇ 2 ਮਹੀਨਿਆਂ 'ਚ ਅਪਰੂਵਲ ਲੈਣੀ ਹੁੰਦੀ ਸੀ ਪਾਰਲੀਮੈਂਟ ਤੋਂ ਐਮਰਜੈਂਸੀ ਦੇ ਲਈ, ਉੱਥੇ ਹੁਣ 2 ਮਹੀਨੇ ਘਟਾ ਕੇ 1 ਮਹੀਨਾ ਕਰਤਾ। ਸੋ ਪਹਿਲਾ ਪ੍ਰੋਵੀਜ਼ਨ ਇਹ ਯਾਦ ਰੱਖਿਓ ਇਹਦਾ ਅਪਰੂਵਲ ਦਾ। ਦੂਸਰਾ ਪ੍ਰੋਵੀਜ਼ਨ ਦੀ ਗੱਲ ਕਰਦੇ ਹਾਂ, ਕਹਿੰਦੇ ਦ ਪ੍ਰੋਕਲੇਮੇਸ਼ਨ ਆਫ ਐਮਰਜੈਂਸੀ ਇਜ਼ ਇਸ਼ੂਡ at a time when the Lok Sabha has been dissolved or the dissolution of the Lok Sabha takes place during the period of 1 month without approving the proclamation, then the proclamation survives until 30 days from the first sitting of the Lok Sabha after its reconstitution। ਇਹਨੂੰ ਪੰਜਾਬੀ ਚ ਸਮਝਣਾ ਕੀ ਲਿਖਿਆ ਹੋਇਆ, ਕਹਿੰਦੇ ਜਦੋਂ ਲੋਕ ਸਭਾ ਡਿਸੋਲਵ ਹੋਣੀ ਹੋਵੇ, ਠੀਕ ਹੈ, ਆਪਾਂ ਸਾਰਿਆਂ ਨੂੰ ਪਤਾ 5 ਸਾਲ ਲੋਕ ਸਭਾ ਦੀ ਟਰਨਿਓਰ ਹੁੰਦੀ ਹੈ, ਠੀਕ ਹੈ, ਤਾਂ ਉਦੋਂ ਲੋਕ ਸਭਾ ਦਾ ਡਿਸੋਲਵ ਹੋਈ ਹੋਵੇ, ਠੀਕ ਹੈ, ਤਾਂ ਉਦੋਂ ਜੇ ਫਰਜ਼ ਕਰੋ ਆਹ ਸਮਾਂ ਆ ਜੇ ਐਮਰਜੈਂਸੀ ਉਧਰੋਂ ਦੇਸ਼ ਦੇ ਵਿੱਚ ਲੱਗੀ ਹੋਵੇ, ਤਾਂ 1 ਮਹੀਨੇ ਦੇ ਅੰਦਰ ਅੰਦਰ ਜਿਹੜੇ ਪ੍ਰੋਕਲੇਮੇਸ਼ਨ ਨੂੰ ਅਪਰੂਵ ਕਰਾਉਣਾ ਹੈਗਾ, ਤਾਂ ਉਹਦੇ ਵਾਸਤੇ ਹੁਣ ਕੀ ਐਮਰਜੈਂਸੀ ਦੇਸ਼ ਦੇ ਵਿੱਚ ਅੱਗੇ ਲੱਗੀ ਰਹੂਗੀ ਜਾਂ ਨਹੀਂ, ਤਾਂ ਇਹ ਕਹਿੰਦਾ ਵੀ ਜਦੋਂ ਲੋਕ ਸਭਾ ਡਿਸੋਲਵ ਹੋਈ ਹੋਵੇ ਜਾਂ ਉਹਦੀ ਡਿਸੋਲੂਸ਼ਨ ਟੇਕਸ ਪਲੇਸ, ਠੀਕ ਹੈ, ਡਿਸੋਲਵ ਹੋ ਚੁੱਕੀ ਹੋਵੇ, ਤਾਂ ਜਿਹੜਾ 1 ਮਹੀਨੇ ਦਾ ਟਾਈਮ ਪੀਰੀਅਡ ਉਹਦੀ ਅਪਰੂਵਲ ਵਾਸਤੇ ਚਾਹੀਦਾ ਸੀ, ਉਹ ਹੁਣ 30 ਮਹੀਨੇ ਤੱਕ ਉਹ ਐਮਰਜੈਂਸੀ ਸਰਵਾਈਵ ਕਰੂਗੀ, ਜਿੰਨਾ ਚਿਰ ਜਿਹੜੀ ਨਵੀਂ ਲੋਕ ਸਭਾ ਰੀਕਨਸਟੀਟਿਊਟ ਨਹੀਂ ਹੁੰਦੀ। ਯਾਨੀ ਕਿ ਲੋਕ ਸਭਾ ਐਮਰਜੈਂਸੀ, ਠੀਕ ਹੈ, ਇਹਨਾਂ ਨੇ ਲਗਾਤੀ, ਹੁਣ ਉਧਰ ਲੋਕ ਸਭਾ ਹੋ ਗਈ ਡਿਸੋਲਵ, ਠੀਕ ਹੈ ਜੀ। ਹੁਣ ਅਗਲੀ ਲੋਕ ਸਭਾ ਹੈ ਜਿਹੜੀ ਉਹ ਰੀਕਨਸਟੀਟਿਊਟ ਹੋਗੀ, ਤਾਂ ਅਗਲੀ ਲੋਕ ਸਭਾ ਦਾ ਜਿਹੜਾ ਪਹਿਲਾ ਸੈਸ਼ਨ ਹੈ ਉਹ ਤੋਂ ਲੈ ਕੇ ਪਹਿਲੇ 30 ਦਿਨਾਂ ਤੱਕ ਐਮਰਜੈਂਸੀ ਨੂੰ ਦੁਬਾਰਾ ਜੇ ਤੁਸੀਂ ਨੇ ਅਪਰੂਵਲ ਨਾ ਦਵਾਈ ਤਾਂ ਐਮਰਜੈਂਸੀ ਆਟੋਮੈਟਿਕਲੀ ਖਤਮ ਹੋ ਜੂਗੀ। ਇਹ ਗੱਲ ਯਾਦ ਰੱਖਿਓ। ਅਗਲੀ ਗੱਲ ਕਰਦੇ ਆਪਾਂ, ਅਗਲਾ ਪ੍ਰੋਵੀਜ਼ਨ ਕਹਿੰਦੇ ਇੰਪੋਰਟੈਂਟ ਗੱਲ ਹੈ, ਜਦੋਂ ਐਮਰਜੈਂਸੀ ਤੁਹਾਨੂੰ ਲਾਉਣੀ ਹੈਗੀ, ਪ੍ਰੋਕਲੇਮੇਸ਼ਨ ਨੂੰ ਅਪਰੂਵ ਕਰਾਉਣਾ, ਤਾਂ ਪਾਰਲੀਮੈਂਟ ਦੇ ਦੋਵੇਂ ਹਾਊਸ ਦੇ ਵਿੱਚ, ਦੋਵੇਂ ਹਾਊਸ ਨਹੀਂ ਉਰੇ ਆਈਦਰ ਹਾਊਸ ਹੈਗਾ, ਆਈਦਰ ਹਾਊਸ ਉਹਦਾ ਪਾਰਲੀਮੈਂਟ, ਇਹਦੇ ਵਿੱਚ ਤੁਹਾਨੂੰ ਸਪੈਸ਼ਲ ਮੈਜੋਰਟੀ ਦੇ ਨਾਲ ਉਹ ਪ੍ਰੋਕਲੇਮੇਸ਼ਨ ਨੂੰ ਅਪਰੂਵ ਕਰਾਉਣਾ ਪਊਗਾ, ਯਾਨੀ ਕਿ 2/3 ਮੈਜੋਰਟੀ ਚਾਹੀਦੀ ਹੈ ਤੁਹਾਨੂੰ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਇਹੀ ਐਮਰਜੈਂਸੀ ਜੇ ਅਪਰੂਵ ਕਰਾਉਣੀ ਸੀ ਤਾਂ ਸਿੰਪਲ ਮੈਜੋਰਟੀ ਪਾਰਲੀਮੈਂਟ ਦੇ ਵਿੱਚ ਪਾਸ ਕਰਾ ਕੇ ਹੀ ਐਮਰਜੈਂਸੀ ਅਪਰੂਵ ਹੋ ਜਾਂਦੀ ਸੀ। ਬਟ 44ਵੀਂ ਅਮੈਂਡਮੈਂਟ ਨੇ ਕੀ ਚੇਂਜ ਕਰਤਾ, ਥੋੜੀ ਜਿਹੀ ਹੋਰ ਔਖੀ ਕਰਤੀ ਐਮਰਜੈਂਸੀ ਲਗਾਉਣੀ। ਇਹਨਾਂ ਨੇ ਸਪੈਸ਼ਲ ਮੈਜੋਰਟੀ ਕਰਤੀ ਜੇ ਐਮਰਜੈਂਸੀ ਤੁਹਾਨੇ ਅਪਰੂਵ ਕਰਾਉਣੀ ਹੈ, ਐਮਰਜੈਂਸੀ ਦੀ ਪ੍ਰੋਕਲੇਮੇਸ਼ਨ। ਇਹ ਡਿਫਰੈਂਸ ਵੀ ਤੁਹਾਨੂੰ ਆ ਗਿਆ ਸਮਝ। ਅੱਗੇ ਗੱਲ ਕਰਦੇ ਆ, ਕਹਿੰਦੇ ਦੋਵੇਂ ਹਾਊਸਿਸ ਦੇ ਜੇ ਕਹਿੰਦੇ if approved by both houses of parliament the emergency continues for 6 months। ਐਮਰਜੈਂਸੀ ਹੁਣ ਅਪਰੂਵ ਹੋ ਚੁੱਕੀ ਹੈ, ਠੀਕ ਹੈ, ਐਮਰਜੈਂਸੀ ਲੱਗ ਗਈ, 1 ਮਹੀਨੇ ਦੇ ਵਿੱਚ ਉਹਨੂੰ ਅਪਰੂਵ ਵੀ ਕਰਾ ਲਿਆ, ਤੇ ਉਸ ਤੋਂ ਬਾਅਦ ਐਮਰਜੈਂਸੀ ਹੁਣ ਕਿੰਨੇ ਸਮੇਂ ਤੱਕ ਲਾਗੂ ਰਹੂਗੀ ਦੇਸ਼ ਦੇ ਵਿੱਚ, ਤਾਂ 6 ਮਹੀਨਿਆਂ ਦੇ ਲਈ ਐਮਰਜੈਂਸੀ ਲਾਗੂ ਰਹੂਗੀ। ਤੇ ਇਹ 6 ਮਹੀਨਿਆਂ ਨੂੰ ਐਕਸਟੈਂਡ ਵੀ ਕੀਤਾ ਜਾ ਸਕਦਾ, ਕਿੰਨੇ ਵਾਰ, ਕਿੰਨੇ ਮਰਜ਼ੀ ਨੰਬਰ ਆਫ ਟਾਈਮ ਐਮਰਜੈਂਸੀ ਨੂੰ ਐਕਸਟੈਂਡ ਕੀਤਾ ਜਾ ਸਕਦਾ, ਇਨਡੈਫੀਨਿਟ ਪੀਰੀਅਡ ਦੇ ਲਈ ਇਹਨੂੰ ਐਕਸਟੈਂਡ ਕੀਤਾ ਜਾ ਸਕਦਾ। ਹਾਂ, ਹਰੇਕ 6 ਮਹੀਨੇ ਦੇ ਬਾਅਦ ਅਪਰੂਵਲ ਦੁਬਾਰਾ ਚਾਹੀਦੀ ਹੈਗੀ ਐਮਰਜੈਂਸੀ ਨੂੰ ਅੱਗੇ 6 ਮਹੀਨਿਆਂ ਦੇ ਲਈ ਐਕਸਟੈਂਡ ਕਰਨ ਦੇ ਲਈ, ਉਦਾਂ ਐਮਰਜੈਂਸੀ ਨੂੰ ਕਿੰਨੇ ਮਰਜ਼ੀ ਸਮੇਂ ਦੇ ਲਈ ਐਕਸਟੈਂਡ ਕੀਤਾ ਜਾ ਸਕਦਾ ਹੈ। ਇਹ ਚੀਜ਼ ਵੀ 44ਵੀਂ ਅਮੈਂਡਮੈਂਟ ਦੇ ਨਾਲ ਐਡ ਕੀਤੀ ਗਈ ਸੀ। ਇਸ ਤੋਂ ਪਹਿਲਾਂ ਕੀ ਹੁੰਦਾ ਸੀਗਾ, 44ਵੀਂ ਅਮੈਂਡਮੈਂਟ ਤੋਂ ਪਹਿਲਾਂ ਜਿਹੜੀ ਐਮਰਜੈਂਸੀ ਹੁੰਦੀ ਸੀ, ਇੱਕ ਵਾਰ ਉਹਨੂੰ ਅਪਰੂਵ ਕਰਾ ਲਿਆ ਪਾਰਲੀਮੈਂਟ ਦੇ ਵਿੱਚ, ਤਾਂ ਉਦੋਂ ਉਹ ਕਿੰਨੇ ਵੀ ਮਰਜ਼ੀ ਸਮੇਂ ਤੱਕ ਰਹਿ ਸਕਦੀ ਸੀ, ਜਿੰਨਾ ਚਿਰ ਐਗਜ਼ੀਕਿਊਟਿਵ ਯਾਨੀ ਕਿ ਕੈਬਨਿਟ ਦੀ ਇੱਛਾ ਨਹੀਂ ਹੁੰਦੀ ਸੀ। ਅੱਗੇ ਕਰਦੇ ਹੁਣ ਐਮਰਜੈਂਸੀ ਲੱਗ ਗਈ, ਇਹਦੀ ਡਿਊਰੇਸ਼ਨ ਬਾਰੇ ਪੜ੍ਹ ਲਿਆ, ਹੁਣ ਇਹਨੂੰ ਹਟਾਇਆ ਕਿਵੇਂ ਜਾ ਸਕਦਾ ਹੈ ਇਹਦੇ ਬਾਰੇ ਵੀ ਪੜ੍ਹ ਲੈਣਾ। ਤਾਂ 42ਵੀਂ ਅਮੈਂਡਮੈਂਟ ਤੱਕ ਕੀ ਹੁੰਦਾ ਸੀਗਾ, ਐਮਰਜੈਂਸੀ ਹਟਾਉਣੀ ਬਹੁਤ ਔਖੀ ਸੀ, 44ਵੀਂ ਅਮੈਂਡਮੈਂਟ ਨੇ ਜਮੀ ਕੰਮ ਸਾਫ਼ ਕਰਤਾ। ਇਹ ਕਹਿੰਦੇ ਐਮਰਜੈਂਸੀ ਹਟਾਉਣੀ ਅਸੀਂ ਸੌਖੀ ਕਰ ਦੇਣਾ, ਤਾਂ ਕਿ ਜਿਹੜਾ ਸ਼ਾਸਕ ਹੈ ਉਹ ਡਿਕਟੇਟਰ ਨਾ ਬਣ ਜਾਏ। ਹੁਣ ਦੇਖਦੇ ਹਾਂ ਕਿਵੇਂ ਹਟਾਈ ਜਾਵੇ। ਤਾਂ ਦੇਖੋ ਕਹਿੰਦੇ ਰਾਸ਼ਟਰਪਤੀ ਜਿਹੜਾ ਦੇਸ਼ ਦਾ, ਉਹ ਕਿਸੇ ਵੀ ਸਮੇਂ ਸਬਸੀਕੁਐਂਟ ਪ੍ਰੋਕਲੇਮੇਸ਼ਨ ਦੇ ਥਰੂ ਐਮਰਜੈਂਸੀ ਨੂੰ ਹਟਾ ਸਕਦਾ, ਤੇ ਇਸ ਪ੍ਰੋਕਲੇਮੇਸ਼ਨ ਦੇ ਲਈ ਪਾਰਲੀਮੈਂਟ ਦੀ ਅਪਰੂਵਲ ਦੀ ਕੋਈ ਲੋੜ ਨਹੀਂ, ਜਦ ਤੱਕ ਇਹ ਹੋ ਜੇ। ਫਰਦਰ ਕਹਿੰਦੇ ਦਾ ਪ੍ਰੈਜ਼ੀਡੈਂਟ ਮਸਟ ਰਿਵੋਕ ਏ ਪ੍ਰੋਕਲੇਮੇਸ਼ਨ ਇਫ ਦਾ ਲੋਕ ਸਭਾ ਪਾਸਿਸ ਏ ਰੈਜ਼ੋਲੂਸ਼ਨ ਡਿਸਅਪਰੂਵਿੰਗ ਇਟਸ ਕੰਟੀਨਿਊਸ। ਜੇ ਤਾਂ ਲੋਕ ਸਭਾ ਇਹ ਪਾਸ ਕਰਦੇ, ਇੱਕ ਰੈਜ਼ੋਲੂਸ਼ਨ ਪਾਸ ਕਰਦੇ ਵੀ ਅਸੀਂ ਐਮਰਜੈਂਸੀ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੇ, ਤਾਂ ਉਦੋਂ ਰਾਸ਼ਟਰਪਤੀ ਐਮਰਜੈਂਸੀ ਨੂੰ ਰਿਵੋਕ ਕਰ ਦੂਗਾ। ਇਹ ਚੀਜ਼ 44ਵੀਂ ਅਮੈਂਡਮੈਂਟ ਦੇ ਨਾਲ ਐਡ ਕੀਤੀ ਗਈ ਸੀ, ਗੱਲ ਯਾਦ ਰੱਖਿਓ। ਹੁਣ 44ਵੀਂ ਅਮੈਂਡਮੈਂਟ ਨੇ ਇੱਕ ਹੋਰ ਪ੍ਰੋਵੀਜ਼ਨ ਐਡ ਕਰਤਾ ਐਮਰਜੈਂਸੀ ਨੂੰ ਹਟਾਉਣ ਦੇ ਲਈ। ਕਹਿੰਦੇ ਜੇ ਲੋਕ ਸਭਾ ਦੇ 1/10 10ਵਾਂ ਹਿੱਸਾ ਲੋਕ ਸਭਾ ਦੇ ਜਿੰਨੇ ਮੈਂਬਰ ਨੇ, ਉਹਦਾ 10ਵਾਂ ਹਿੱਸਾ ਜਿੰਨੇ ਮੈਂਬਰ ਬਣਦੇ ਨੇਗੇ, ਉਹ ਜੇ ਰਿਟਨ ਨੋਟਿਸ ਦੇ ਦੇਣ ਕਿਹਨੂੰ, ਜਿਹੜਾ ਲੋਕ ਸਭਾ ਸਪੀਕਰ ਉਹਨੂੰ, ਜੇ ਲੋਕ ਸਭਾ ਸੈਸ਼ਨ ਨਹੀਂ ਲੱਗ ਰਿਹਾ ਤਾਂ ਰਾਸ਼ਟਰਪਤੀ ਨੂੰ ਰਿਟਨ ਨੋਟਿਸ ਦੇ ਦੇਣ, ਤੇ ਰਾਸ਼ਟਰਪਤੀ ਜਾਂ ਸਪੀਕਰ ਫਿਰ ਕੀ ਕਰੂਗਾ, 14 ਦਿਨਾਂ ਦੇ ਅੰਦਰ ਅੰਦਰ ਸਪੈਸ਼ਲ ਸੀਟਿੰਗ ਬੁਲਾਊਗਾ, ਤੇ ਉਦੋਂ ਫਿਰ ਜਿਹੜੀ ਐਮਰਜੈਂਸੀ ਹੈ ਉਹ ਹਟਾਈ ਜਾਊਗੀ। ਇਹ ਪ੍ਰੋਵੀਜ਼ਨ ਵੀ 44ਵੀਂ ਅਮੈਂਡਮੈਂਟ ਨਾਲ ਐਡ ਕਰਿਆ ਗਿਆ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਅੱਛਾ,
ਹੁਣ ਜੇ ਤੁਹਾਡੇ ਤੋਂ ਕੋਈ ਚੱलਦੇ ਫਿरਦੇ ਕੋਈ ਕੁਐਸਚन ਪੁੱਛ ਲੇ ਬੰਦਾ, ਤੁਹਾਡੀ ਸ਼ੂਗਰ ਚੈੱਕ ਕਰਨ ਲੱਗ ਜੇ ਵੀ ਆ ਜਾ ਦੇਖਣਾ ਵੀ ਤੈਨੂੰ ਪੋਲਿਟੀ ਆਉਂਦੀ ਹੈ ਜਾਂ ਨਹੀਂ, ਤੇ ਤੁਹਾਡੇ ਤੋਂ ਜੇ ਪੁੱਛ ਲੇ ਵੀ ਯਾਰ ਐਮਰਜੈਂਸੀ ਲਗਾਉਣ ਦੀ ਪ੍ਰੋਕਲੇਮੇਸ਼ਨ ਤੇ ਐਮਰਜੈਂਸੀ ਨੂੰ ਡਿਸਅਪਰੂਵ ਜਾਣੀ ਕਿ ਹਟਾਉਣ ਦੀ ਜਿਹੜਾ ਰੈਜ਼ੋਲੂਸ਼ਨ ਪਾਸ ਕਰਨਾ, ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੈ ਜੇ ਤੁਸੀਂ ਦੱਸਣਾ ਹੋਵੇ ਤਾਂ ਤੁਸੀਂ ਕੀ ਦੱਸੋਗੇ? ਕਹਿੰਦੇ ਹਾਂਜੀ ਬੜਾ ਸੌਖਾ ਹੈ, ਅਸੀਂ ਦੱਸ ਦੇਣਾ। ਕਹਿੰਦੇ ਇਹਦੇ ਵਿੱਚ ਦੋ ਆਸਪੈਕਟ ਨੇ, ਐਮਰਜੈਂਸੀ ਦੀ ਡਿਸਅਪਰੂਵਲ ਦੇ ਲਈ ਜਿਹੜਾ ਰੈਜ਼ੋਲੂਸ਼ਨ ਚਾਹੀਦਾ ਹੈ ਤੇ ਐਮਰਜੈਂਸੀ ਦੀ ਅਪਰੂਵਲ ਦੇ ਲਈ ਜਿਹੜੀ ਪ੍ਰੋਕਲੇਮੇਸ਼ਨ ਦੇ ਲਈ ਅਪਰੂਵਲ ਚਾਹੀਦੀ ਹੈ, ਉਹਦੇ ਵਿੱਚ ਕੀ ਫਰਕ ਹੈ ਆਪਾਂ ਸਮਝਦੇ ਹਾਂ। ਕਹਿੰਦੇ ਜਿਹੜਾ ਫਸਟ ਵਨ ਕੀ ਹੈ, ਐਮਰਜੈਂਸੀ ਨੂੰ ਜਦੋਂ ਹਟਾਉਣਾ ਹੋਵੇ ਤਾਂ ਉਦੋਂ ਜਿਹੜਾ ਰੈਜ਼ੋਲੂਸ਼ਨ ਪਾਸ ਕਰਨਾ ਉਹ ਸਿਰਫ ਲੋਕ ਸਭਾ ਦੇ ਵਿੱਚ ਹੀ ਪਾਸ ਕਰਿਆ ਜਾਊਗਾ, ਯਾਨੀ ਕਿ ਲੋਕ ਸਭਾ ਕੋਲ ਹੀ ਬਹੁਤ ਜ਼ਿਆਦਾ ਪਾਵਰ ਹੈਗੀ ਐਮਰਜੈਂਸੀ ਨੂੰ ਹਟਾਉਣ ਦੇ ਲਈ। ਫਿਰ ਜੇ ਐਮਰਜੈਂਸੀ ਨੂੰ ਅਪਰੂਵ ਕਰਾਉਣਾ ਹੋਵੇ, ਐਮਰਜੈਂਸੀ ਨੂੰ ਲਾਉਣਾ ਹੋਵੇ ਤਾਂ ਪਾਰਲੀਮੈਂਟ ਦੇ ਦੋਵੇਂ ਹਾਊਸਿਸ ਤੋਂ ਅਪਰੂਵਲ ਚਾਹੀਦੀ ਹੈ। ਕੀ ਗੱਲ, ਪਹਿਲਾ ਪੁਆਇੰਟ ਹੋ ਗਿਆ ਕਲੀਅਰ। ਦੂਸਰਾ ਡਿਫਰੈਂਸ ਕੀ ਹੈ ਇਹਨਾਂ ਦੇ ਵਿੱਚ, ਉਹ ਕਹਿੰਦਾ ਜਿਹੜਾ ਫਸਟ ਵਨ ਹੈ ਯਾਨੀ ਕਿ ਡਿਸਅਪਰੂਵਲ ਦਾ ਜਿਹੜਾ ਰੈਜ਼ੋਲੂਸ਼ਨ ਉਹਦੀ ਗੱਲ ਕਰ ਰਿਹਾ, ਉਹਨੂੰ ਜੇ ਅਡਾਪਟ ਕਰਨਾ ਤਾਂ ਸਿੰਪਲ ਮੈਜੋਰਟੀ ਨਾਲ ਹੀ ਹੋ ਜੂ, ਯਾਨੀ ਕਿ ਐਮਰਜੈਂਸੀ ਜੇ ਹਟਾਉਣੀ ਹੈ ਤਾਂ ਸਿੰਪਲ ਮੈਜੋਰਟੀ ਦੇ ਨਾਲ ਹੀ ਐਮਰਜੈਂਸੀ ਹਟਾਈ ਜੂਗੀ। ਵੇਅਰ ਐਜ਼ ਜੇ ਐਮਰਜੈਂਸੀ ਲਾਉਣੀ ਹੈਗੀ, ਪ੍ਰੋਕਲੇਮੇਸ਼ਨ ਅਪਰੂਵ ਕਰਾਉਣੀ ਹੈ ਤਾਂ ਸਪੈਸ਼ਲ ਮੈਜੋਰਟੀ ਚਾਹੀਦੀ ਹੈ। ਇਹ ਦੋਵੇਂ ਡਿਫਰੈਂਸ ਨੇ, ਤੁਸੀਂ ਕਿਸੇ ਨੂੰ ਵੀ ਦੱਸ ਸਕਦੇ ਹੋ। ਅੱਛਾ, ਐਮਰਜੈਂਸੀ ਦੇਸ਼ ਦੇ ਵਿੱਚ ਲੱਗ ਗਈ ਭਾਈ, ਹੁਣ ਐਮਰਜੈਂਸੀ ਦਾ ਆਪਣੇ ਦੇਸ਼ ਦੇ ਉੱਪਰ ਕੀ ਪ੍ਰਭਾਵ ਪਊਗਾ, ਕਿਹੜੀ ਚੀਜ਼ਾਂ ਦੇ ਉੱਪਰ ਪ੍ਰਭਾਵ ਪਊਗਾ, ਇਹ ਤਾਂ ਆਪਾਂ ਜਾਂਦੇ ਜਾਂਦੇ ਪੜ੍ਹ ਲਈਏ। ਤਾਂ ਦੇਖੋ ਤਿੰਨ ਚੀਜ਼ਾਂ ਦੇ ਉੱਪਰ ਪ੍ਰਭਾਵ ਪੈਂਦਾ ਹੈ ਜਦੋਂ ਐਮਰਜੈਂਸੀ ਲੱਗਦੀ ਹੈ ਦੇਸ਼ ਦੇ ਵਿੱਚ। ਕਿਹੜੀ ਤਿੰਨ ਉਹ ਕੈਟਾਗਰੀਜ਼ ਨੇ? ਸਭ ਤੋਂ ਪਹਿਲਾਂ ਤਾਂ ਸੈਂਟਰ ਸਟੇਟ ਦੇ ਰਿਲੇਸ਼ਨ ਨੇ, ਇਹਨਾਂ ਉੱਪਰ ਇਫੈਕਟ ਪੈਂਦਾ ਹੈ। ਦੂਸਰਾ ਲੋਕ ਸਭਾ ਤੇ ਸਟੇਟ ਦੀ ਜਿਹੜੀ ਵਿਧਾਨ ਸਭਾ ਹੈ ਉਹਦੀ ਲਾਈਫ ਦੇ ਉੱਪਰ ਇਫੈਕਟ ਪੈਂਦਾ ਹੈ। ਤੇ ਤੀਸਰਾ ਆਪਣੇ ਜਿਹੜੇ ਫੰਡਾਮੈਂਟਲ ਰਾਈਟਸ ਨੇ ਇਹਦੇ ਉੱਪਰ ਇਫੈਕਟ ਪੈਂਦਾ। ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਡਿਸਕਸ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਸੈਂਟਰ ਸਟੇਟ ਸੰਬੰਧਾਂ ਦੀ ਗੱਲ ਕਰਦੇ ਹਾਂ ਤਾਂ ਦੇਖੋ ਤਿੰਨ ਚੀਜ਼ਾਂ ਦੇ ਉੱਪਰ ਇਫੈਕਟ ਪੈਂਦਾ। ਹੁਣ ਇੱਥੇ ਵੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਰਕਾਰ ਯਾਨੀ ਕਿ ਐਗਜ਼ੀਕਿਊਟਿਵ ਦੇ ਉੱਪਰ ਕੀ ਫਰਕ ਪੈਂਦਾ। ਕਹਿੰਦੇ ਜਦੋਂ ਨੈਸ਼ਨਲ ਐਮਰਜੈਂਸੀ ਲੱਗੀ ਹੋਵੇ ਤਾਂ ਜਿਹੜੀ ਸੈਂਟਰ ਸਰਕਾਰ ਹੋਊਗੀ ਉਹ ਸਟੇਟ ਸਰਕਾਰਾਂ ਨੂੰ ਡਾਇਰੈਕਟ ਕਰੂਗੀ ਵੀ ਤੁਹਾਨੇ ਆਹ ਕੰਮ ਕਰਨਾ, ਆਹ ਨਹੀਂ ਕਰਨਾ। ਇੱਥੇ ਗੱਲ ਯਾਦ ਕਰਨ ਲਈ ਇਹ ਹੈਗੀ ਜਿਹੜੀ ਸਟੇਟ ਐਗਜ਼ੀਕਿਊਟਿਵ ਹੈ ਉਹ ਸਸਪੈਂਡ ਨਹੀਂ ਹੁੰਦੀ, ਯਾਨੀ ਕਿ ਸਟੇਟ ਸਰਕਾਰ ਸਸਪੈਂਡ ਨਹੀਂ ਹੁੰਦੀ, ਬਟ ਉਹਦਾ ਸੈਂਟਰ ਸਰਕਾਰ ਦੇ ਕੰਪਲੀਟ ਉਹਨਾਂ ਦੇ ਅੰਡਰ ਕੰਟਰੋਲ ਆ ਜਾਂਦੀ। ਦੂਸਰੀ ਗੱਲ ਕਰਦੇ ਆ ਭਾਈ ਲੈਜਿਸਲੇਟਿਵ ਦੇ ਉੱਪਰ ਕੀ ਅਸਰ ਪੈਂਦਾ ਐਮਰਜੈਂਸੀ ਦਾ। ਲੈਜਿਸਲੇਚਰ ਵਿਧਾਨ ਸਭਾ ਦੇ ਵਿੱਚ ਜਦੋਂ ਆਪਾਂ ਬਿੱਲ ਪਾਸ ਕਰਾਉਣੇ ਆ ਉਹ ਪ੍ਰੋਸੈਸ ਕਿਵੇਂ ਹੁੰਦਾ ਹੈ, ਫਿਰ ਜਦੋਂ ਐਮਰਜੈਂਸੀ ਲੱਗਦੀ ਹੈ ਉਹਦੇ ਬਾਰੇ ਪੜ੍ਹ ਲੈਣਾ। ਤਾਂ ਜਦੋਂ ਐਮਰਜੈਂਸੀ ਲੱਗੀ ਹੋਵੇ ਨਾ ਉਦੋਂ ਜਿਹੜੀ ਸਟੇਟ ਲਿਸਟ ਹੁੰਦੀ ਹੈ ਉਹ ਕੰਕਰੈਂਟ ਲਿਸਟ ਦੀ ਤਰ੍ਹਾਂ ਬਿਹੇਵ ਕਰਦੀ ਹੈ, ਯਾਨੀ ਕਿ ਪਾਰਲੀਮੈਂਟ ਕੋਲ ਪਾਵਰ ਆ ਜਾਂਦੀ ਹੈ ਵੀ ਉਹ ਸਟੇਟ ਲਿਸਟ ਦੇ ਕਿਸੇ ਵੀ ਮੈਟਰ ਦੇ ਉੱਪਰ ਉਹ ਕਾਨੂੰਨ ਬਣਾ ਸਕਦੀ ਹੈਗੀ। ਬਣਾ ਤਾਂ ਸਟੇਟ ਸਰਕਾਰ ਵੀ ਸਕਦੀ ਹੈਗੀ ਕਾਨੂੰਨ ਐਮਰਜੈਂਸੀ ਦੌਰਾਨ, ਪਰ ਜਿਹੜਾ ਪਾਰਲੀਮੈਂਟ ਦਾ ਕਾਨੂੰਨ ਹੋਊਗਾ ਉਹ ਜ਼ਿਆਦਾ ਪ੍ਰੀਵੇਲ ਕਰੂਗਾ, ਪਾਰਲੀਮੈਂਟ ਕੋਲ ਓਵਰਰਾਈਡਿੰਗ ਪਾਵਰ ਆਏਗੀ। ਹੁਣ ਇੰਪੋਰਟੈਂਟ ਗੱਲ ਇਹ ਹੈ, ਕਹਿੰਦੇ ਪਾਰਲੀਮੈਂਟ ਦੁਆਰਾ ਸਟੇਟ ਸਬਜੈਕਟ ਦੇ ਉੱਪਰ ਕੋਈ ਵੀ ਕਾਨੂੰਨ ਬਣਾਇਆ ਜਾਂਦਾ ਹੈ ਜਦੋਂ ਨੈਸ਼ਨਲ ਐਮਰਜੈਂਸੀ ਲੱਗੀ ਹੋਵੇ ਤਾਂ ਉਹ 6 ਮਹੀਨਿਆਂ ਦੇ ਬਾਅਦ ਆਪਣੇ ਆਪ ਉਹ ਕਾਨੂੰਨ ਖਤਮ ਹੋ ਜਾਊਗਾ ਜਦੋਂ ਐਮਰਜੈਂਸੀ ਦੇਸ਼ ਦੇ ਵਿੱਚੋਂ ਹਟਾਏਗੀ। ਯਾਨੀ ਕਿ ਫਰਜ਼ ਕਰੋ ਪਾਰਲੀਮੈਂਟ ਨੇ ਪੰਜਾਬ ਦੇ ਵਿੱਚ ਕੋਈ ਕਾਨੂੰਨ ਬਣਾਤਾ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਹੋਵੇ, ਤਾਂ ਜਦੋਂ ਪਾਰਲੀਮੈਂਟ ਨੇ ਪ੍ਰੈਜ਼ੀਡੈਂਟ ਨੇ ਐਮਰਜੈਂਸੀ ਹਟਾਤੀ ਤਾਂ ਜਿਹੜਾ ਉਹ ਪਾਰਲੀਮੈਂਟ ਦਾ ਕਾਨੂੰਨ ਪੰਜਾਬ ਦੇ ਵਿੱਚ ਲਗਾਇਆ ਹੋਏਗਾ ਉਹ 6 ਮਹੀਨਿਆਂ ਦੇ ਬਾਅਦ ਆਪਣੇ ਆਪ ਉਹ ਆਟੋਮੈਟਿਕਲੀ ਕਾਨੂੰਨ ਖਤਮ ਹੋ ਜਾਊਗਾ। ਇਹ ਗੱਲ ਯਾਦ ਰੱਖੋ। ਇੱਕ ਗੱਲ ਹੋਰ ਯਾਦ ਕਰਦੇ ਆ, ਕਹਿੰਦੇ ਵਾਈਲ ਦਾ ਪ੍ਰੋਕਲੇਮੇਸ਼ਨ ਆਫ ਨੈਸ਼ਨਲ ਐਮਰਜੈਂਸੀ ਇਜ਼ ਇਨ ਆਪਰੇਸ਼ਨ ਦਾ ਪ੍ਰੈਜ਼ੀਡੈਂਟ ਕੈਨ ਇਸ਼ੂ ਆਰਡੀਨੈਂਸ ਔਨ ਦਾ ਸਟੇਟ ਸਬਜੈਕਟ ਆਲਸੋ। ਅੱਛਾ, ਪਾਰਲੀਮੈਂਟ ਜਦੋਂ ਸੈਸ਼ਨ ਚ ਨਾ ਹੋਵੇ ਉਧਰੋਂ ਐਮਰਜੈਂਸੀ ਲੱਗੀ ਹੋਵੇ ਦੇਸ਼ ਦੇ ਵਿੱਚ ਤਾਂ ਰਾਸ਼ਟਰਪਤੀ ਸਟੇਟ ਸਬਜੈਕਟਾਂ ਦੇ ਉੱਪਰ ਆਰਡੀਨੈਂਸ ਵੀ ਇਸ਼ੂ ਕਰ ਸਕਦਾ ਹੈਗਾ। ਤੀਸਰਾ ਕਿ ਫਾਈਨੈਂਸ਼ੀਅਲ ਮੈਟਰ, ਇਹਨਾਂ ਉੱਪਰ ਕੀ ਫਰਕ ਪੈਂਦਾ ਤਾਂ ਬਹੁਤ ਇੰਪੋਰਟੈਂਟ ਹੈ। ਜਿਹੜਾ ਰਾਸ਼ਟਰਪਤੀ ਹੋਊਗਾ ਉਹ ਨੈਸ਼ਨਲ ਐਮਰਜੈਂਸੀ ਦੇ ਦੌਰਾਨ ਸੈਂਟਰ ਤੇ ਸਟੇਟਾਂ ਦੇ ਵਿਚਾਲੇ ਜਿਹੜੀ ਰੈਵਨਿਊ ਡਿਸਟ੍ਰੀਬਿਊਸ਼ਨ ਹੈ ਉਹਨੂੰ ਮੋਡੀਫਾਈ ਕਰ ਸਕਦਾ, ਵਧਾ ਸਕਦਾ, ਘਟਾ ਸਕਦਾ। ਸਟੇਟਾਂ ਨੂੰ ਜਿਹੜਾ ਰੈਵਨਿਊ ਜਾਣਾ ਉਹਨੂੰ ਬੰਦ ਵੀ ਕਰ ਸਕਦਾ ਹੈਗਾ। ਤੇ ਇਹ ਸਾਰਾ ਕੁਝ ਕਿੰਨਾ ਚਿਰ ਰਹੂਗਾ? ਜਦੋਂ ਤੱਕ ਜਿਹੜਾ ਐਮਰਜੈਂਸੀ ਦਾ ਜਦੋਂ ਹਟਾਈ ਜਾਂਦੀ ਹੈ, ਜਿਹੜੇ ਸਾਲ ਐਮਰਜੈਂਸੀ ਹਟਾਈ ਜਾਂਦੀ ਹੈ, ਠੀਕ ਹੈ, ਤਾਂ ਉਸ ਸਾਲ ਦਾ ਜਿਹੜਾ ਫਾਈਨੈਂਸ਼ੀਅਲ ਈਅਰ ਜਦੋਂ ਖਤਮ ਹੁੰਦਾ ਉਦੋਂ ਇਹ ਜਿਹੜਾ ਰਾਸ਼ਟਰਪਤੀ ਦਾ ਜਿਹੜਾ ਇਹ ਆਪਣਾ ਤੁਸੀਂ ਕਹਿ ਲਓ ਇਹ ਵੀ ਜਿਹੜਾ ਆਰਡਰ ਹੈਗਾ ਇਹ ਵੀ ਆਪਣੇ ਆਪ ਖਤਮ ਹੋ ਜਾਂਦਾ। ਦੂਸਰਾ ਗੱਲ ਕਰਦੇ ਹਾਂ ਲੋਕ ਸਭਾ ਤੇ ਸਟੇਟ ਅਸੈਂਬਲੀ ਦੀ ਜਿਹੜੀ ਲਾਈਫ ਹੈ ਇਹਦੇ ਉੱਪਰ ਕੀ ਇਫੈਕਟ ਪੈਂਦਾ ਨੈਸ਼ਨਲ ਐਮਰਜੈਂਸੀ ਦੇ ਦੌਰਾਨ। ਤਾਂ ਦੇਖੋ ਲੋਕ ਸਭਾ ਜਿਹੜੀ ਨਾਰਮਲ ਲਾਈਫ ਹੁੰਦੀ ਹੈ 5 ਸਾਲ ਦੀ ਹੁੰਦੀ ਹੈ ਲੋਕ ਸਭਾ ਆਪਣੇ, ਉਹ ਵਧਾਈ ਜਾ ਸਕਦੀ ਹੈ ਕਿ 1 ਸਾਲ ਦੇ ਲਈ ਤੇ ਕਿੰਨੇ ਮਰਜ਼ੀ ਸਮੇਂ ਦੇ ਲਈ ਇਹ ਚੀਜ਼ ਵਧਾਈ ਜਾ ਸਕਦੀ ਹੈ, ਠੀਕ ਹੈ। ਯਾਨੀ ਕਿ ਦੇਖੋ ਇਹਦੀ ਐਗਜ਼ਾਮਪਲ ਦੇਵਾਂ ਮੈਂ 1971 ਵਿੱਚ ਆਪਾਂ ਕੱਲ ਕੀ ਪੜਿਆ, ਇੰਦਰਾ ਗਾਂਧੀ ਇਲੈਕਸ਼ਨ ਜਿੱਤੀ ਸੀ। 1971 ਤੋਂ ਲੈ ਕੇ 75 ਸਾਲ ਤੱਕ ਉਹਦੀ ਟੈਨਿਓਰ ਸੀ, ਬਟ 1975 ਦੇ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਤੀ, 1 ਸਾਲ ਦੇ ਲਈ ਲੋਕ ਸਭਾ ਦੀ ਟੈਨਿਓਰ ਵੱਧ ਗਈ। ਉਹਨੇ ਫਿਰ 1 ਸਾਲ ਬਾਅਦ ਜਿਹੜਾ ਲਾਅ ਲਿਆ ਕੇ, ਠੀਕ ਹੈ, ਪਾਰਲੀਮੈਂਟ ਦੇ ਵਿੱਚ ਐਮਰਜੈਂਸੀ ਫਿਰ 1 ਸਾਲ ਦੇ ਲਈ ਉਹਨੇ ਉਹ ਕਰਤੀ, ਠੀਕ ਹੈ। ਸੋ ਸਮਝੋ ਧਿਆਨ ਨਾਲ ਲੋਕ ਸਭਾ ਦੀ ਲਾਈਫ ਹੈਗੀ ਉਹ 1 ਸਾਲ ਦੇ ਲਈ ਵਧਾਈ ਜਾ ਸਕਦੀ ਹੈ, ਇਹ ਗੱਲ ਯਾਦ ਰੱਖੋ।
However, important ਗੱਲ ਇਹ ਹੈ ਕਹਿੰਦੇ the extension cannot continue beyond 6 months after the emergency has ceased to operate। ਜਦੋਂ ਐਮਰਜੈਂਸੀ ਹਟਾਈ ਜਾਵੇ ਤਾਂ ਜਿਹੜੀ ਲੋਕ ਸਭਾ ਵਧਾਈ ਜਾਂਦੀ 1 ਸਾਲ ਦੇ ਲਈ ਉਹ 6 ਮਹੀਨਿਆਂ ਦੇ ਬਾਅਦ ਆਪਣੇ ਆਪ ਜਿਹੜੀ ਉਹ ਐਕਸਟੈਂਸ਼ਨ ਹੈ ਉਹ ਖਤਮ ਹੋ ਜੂਗੀ। ਠੀਕ ਹੈ। ਤੇ ਦੂਸਰਾ ਸਟੇਟ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਉਦੋਂ ਪਾਰਲੀਮੈਂਟ ਜੋ ਆਪਣੇ ਨਾਲ ਕਰਦੀ ਹੈ 5 ਸਾਲ ਦੀ ਜਿਹੜੀ ਇਹ ਵਿਧਾਨ ਸਭਾ ਵਧਾ ਕੇ 1 ਸਾਲ ਵਧਾਈ ਜਾ ਸਕਦੀ ਹੈ। ਇਹ ਸਿਮਿਲਰ ਸਿਚੁਏਸ਼ਨ ਸਟੇਟ ਅਸੈਂਬਲੀ ਦੇ ਵਿੱਚ ਵੀ ਪਾਰਲੀਮੈਂਟ ਦੁਆਰਾ ਕਰੀ ਜਾਂਦੀ ਹੈਗੀ। तीसरा है फंडामेंटल राइट के उपर की फर्क पैदा है। देखो आर्टिकल 358 ਤੇ 359 ਇਹਨਾਂ ਦੇ ਵਿੱਚ ਜ਼ਿਕਰ ਕਰਿਆ ਹੈ ਵੀ ਐਮਰਜੈਂਸੀ ਦੇ ਦੌਰਾਨ ਕਿਹੜੇ-ਕਿਹੜੇ ਫੰਡਾਮੈਂਟਲ ਰਾਈਟ ਦੇ ਉੱਪਰ ਇਫੈਕਟ ਪੈਂਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਰਟੀਕਲ 358 ਦੇ ਵਿੱਚ ਕੀ ਦਿੱਤਾ ਹੈ। ਆਰਟੀਕਲ 358 ਕਹਿੰਦਾ ਵੀ ਜਿਹੜੇ ਆਰਟੀਕਲ 19 ਦੇ ਤਹਿਤ ਫੰਡਾਮੈਂਟਲ ਰਾਈਟਸ ਨੇ ਫਰੀडम ਆਫ ਸਪੀਚ ਐਂਡ ਐਕਸਪ੍ਰੈਸ਼ਨ ਦੇ ਤਹਿਤ ਜਿਹੜੇ ਵੀ 6 ਆਰਟੀਕਲਸ ਨੇ ਆਪਾਂ ਪੜ੍ਹੇ ਹੋਏ ਨੇ ਬੜੀ ਡਿਟੇਲ ਦੇ ਵਿੱਚ ਉਹ ਆਟੋਮੈਟਿਕਲੀ ਸਸਪੈਂਡ ਹੁੰਦੇ ਨੇ ਜਦੋਂ ਆਰਟੀਕਲ 358 ਦੇ ਵਿੱਚ ਜਦੋਂ ਦੇਸ਼ ਦੇ ਵਿੱਚ ਨੈਸ਼ਨਲ ਐਮਰਜੈਂਸੀ ਲੱਗੀ ਹੋਵੇ। ਇਹ ਆਰਟੀਕਲ 358 ਕਹਿੰਦਾ ਹੈ। ਤੇ ਜਦੋਂ ਇੰਪੋਰਟੈਂਟ ਗੱਲ ਇਹ ਹੈ ਕਿ ਕਹਿੰਦੇ 44ਵੀਂ ਅਮੈਂਡਮੈਂਟ ਨੇ ਫਿਰ ਇਹ ਆਰਟੀਕਲ 358 ਦੇ ਸਕੋਪ ਨੂੰ ਥੋੜਾ ਰਿਸਟ੍ਰਿਕਟ ਕਰਤਾ। ਇਹ ਕਹਿੰਦੇ ਆਰਟੀਕਲ 19 ਉਦੋਂ ਹੀ ਸਸਪੈਂਡ ਕੀਤਾ ਜਾ ਸਕਦਾ ਹੈਗਾ ਆਟੋਮੈਟਿਕਲੀ। ਠੀਕ ਹੈ। ਉਦੋਂ ਹੀ ਸਸਪੈਂਡ ਹੋਊਗਾ ਜਦੋਂ ਦੇਸ਼ ਦੇ ਵਿੱਚ ਜਿਹੜੀ ਐਮਰਜੈਂਸੀ ਲੱਗੀ ਹੋਵੇ ਉਹ ਐਕਸਟਰਨਲ ਐਗਰੈਸ਼ਨ ਜਾਂ ਵਾਰ ਇਹਨਾਂ ਗਰਾਊਂਡ ਦੇ ਉੱਪਰ ਲੱਗੀ ਹੋਵੇ। ਜਦੋਂ ਦੇਸ਼ ਦੇ ਵਿੱਚ ਇੰਟਰਨਲ ਐਮਰਜੈਂਸੀ ਜੇ ਆਪਾਂ ਕਹਿ ਦਿੰਦੇ ਆਰਮਡ ਰਿਬੇਲੀਅਨ ਦੇ ਗਰਾਊਂਡ ਦੇ ਉੱਪਰ ਐਮਰਜੈਂਸੀ ਲੱਗੇ ਹੋਵੇ ਤਾਂ ਉਦੋਂ ਆਰਟੀਕਲ 19 ਸਸਪੈਂਡ ਨਹੀਂ ਹੋਊਗਾ। ਇਹ ਕੱਲਾ ਲਾਈਨ ਇਹੀ ਕੁਐਸਚਨ ਹੈਗਾ, ਇਹੀ ਪੇਪਰ ਵਿੱਚ ਤੁਹਾਡੇ ਤੋਂ ਪੁੱਛਿਆ ਜਾਣਾ। ਆਰਟੀਕਲ 359 ਦੇ ਵਿੱਚ ਕੀ ਲਿਖਿਆ ਹੋਇਆ ਹੈ ਆਰਟੀਕਲ 19 ਨੂੰ ਛੱਡ ਕੇ ਆਰਟੀਕਲ 19 ਦਾ ਜ਼ਿਕਰ ਤਾਂ ਹੁਣ ਆਰਟੀਕਲ 358 ਦੇ ਵਿੱਚ ਹੋ ਗਿਆ। ਬਾਕੀ ਕਿਹੜੇ-ਕਿਹੜੇ ਫੰਡਾਮੈਂਟਲ ਰਾਈਟ ਰਹਿ ਗਏ ਉਹਨਾਂ ਦੀ ਗੱਲ ਕਰਦੇ ਆ ਤਾਂ ਆਰਟੀਕਲ 359 359 ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਵੀ ਆਰਟੀਕਲ 20 ਤੇ 21 ਨੂੰ ਛੱਡ ਕੇ 19 ਨੂੰ ਵੀ ਛੱਡ ਕੇ 19 ਪਿੱਛੇ ਆਪਾਂ ਪੜ੍ਹ ਲਿਆ ਜਿਹੜੇ ਬਾਕੀ ਫੰਡਾਮੈਂਟਲ ਰਾਈਟਸ ਨੇ ਉਹ ਰਾਸ਼ਟਰਪਤੀ ਦੀ ਮਰਜ਼ੀ ਹੈ। ਜਿਹੜੇ ਨੂੰ ਉਹ ਸਸਪੈਂਡ ਕਰਨਾ ਚਾਹਵੇ ਉਹ ਰਾਸ਼ਟਰਪਤੀ ਸਸਪੈਂਡ ਕਰ ਸਕਦਾ ਹੈਗਾ। ਇਹ ਰਾਈਟਸ ਆਟੋਮੈਟਿਕਲੀ ਸਸਪੈਂਡ ਨਹੀਂ ਹੁੰਦੇ। ਤੇ ਇੱਥੇ ਆਪਾਂ ਨੂੰ ਇੱਕ ਗੱਲ ਸਿੱਖਣ ਨੂੰ ਇਹ ਮਿਲ ਗਈ ਵੀ ਆਰਟੀਕਲ 20 ਤੇ ਜਿਹੜਾ 21 ਨੇ ਇਹ ਕਦੇ ਵੀ ਸਸਪੈਂਡ ਨਹੀਂ ਹੁੰਦੇ ਚਾਹੇ ਨੈਸ਼ਨਲ ਐਮਰਜੈਂਸੀ ਦੇਸ਼ ਦੇ ਵਿੱਚ ਕਿਉਂ ਨਾ ਲੱਗੀ ਹੋਵੇ। ਇਹ ਪੇਪਰ ਦੇ ਵਿੱਚ ਕੁਐਸਚਨ ਆਉਂਦਾ ਹੁੰਦਾ ਹੈਗਾ, ਇਹ ਗੱਲ ਯਾਦ ਰੱਖੋ। ਹੁਣ ਲਾਸਟ ਵਿੱਚ ਜਾਂਦੇ ਦੇਖ ਲਈ ਵੀ ਦੇਸ਼ ਵਿੱਚ ਕਦੋਂ ਐਮਰਜੈਂਸੀ ਲੱਗੀ ਹੈ ਤਾਂ ਕੱਲ ਮੈਂ ਤੁਹਾਨੂੰ ਪੜ੍ਹਾ ਚੁੱਕਿਆ 1962 71 ਤੇ 75 ਦੇ ਵਿੱਚ ਐਮਰਜੈਂਸੀ ਲਗਾਈ ਗਿਆ। ਤੇ ਇੰਪੋਰਟੈਂਟ ਗੱਲ ਯਾਦ ਰੱਖਿਓ 1971 ਜਿਹੜੀ ਐਮਰਜੈਂਸੀ ਸੀ ਇਹ 1975 ਵਾਲੀ ਐਮਰਜੈਂਸੀ ਜਦੋਂ ਦੋਵੇਂ ਇਕੱਠੀਆਂ ਹੀ ਹਟਾਈਆਂ ਗਈਆਂ ਸੀ। ਠੀਕ ਹੈ। 1971 ਵਾਲੀ ਐਮਰਜੈਂਸੀ ਹਾਲੇ ਆਪਰੇਸ਼ਨ ਦੇ ਵਿੱਚ ਹੀ ਸੀ। ਚਲਦੇ ਇੰਦਰਾ ਗਾਂਧੀ ਨੇ 1975 ਵਿੱਚ ਇੰਟਰਨਲ ਮੈਟਰ ਦੇ ਉੱਪਰ ਐਮਰਜੈਂਸੀ ਲਗਾਤੀ ਤੇ 1977 ਦੇ ਵਿੱਚ ਦੋਵੇਂ ਐਮਰਜੈਂਸੀ ਨੂੰ ਇਕੱਠਾ ਹਟਾਇਆ ਗਿਆ ਤੇ 1962 ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਐਕਸਟਰਨਲ ਐਗਰੈਸ਼ਨ ਕਰਕੇ ਇਹ ਐਮਰਜੈਂਸੀ ਲੱਗੀ ਸੀ। ਸੋ ਇਹ ਸੀ ਆਪਣਾ ਅੱਜ ਦਾ ਲੈਕਚਰ। ਮਿਲਦੇ ਹਾਂ ਕੱਲ ਦੇ ਲੈਕਚਰ ਦੇ ਨਾਲ। ਧੰਨਵਾਦ।